नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। बरनारा की पौष कॉलोनी में 3 लाशें मिलने से फैली सनसनी, पुलिस जांच में जुटी। अमृतसर के बलकला में मोटरसाइकिल सवार 2 नौजवानों की एक तेज रफ्तार कार के साथ हुई टक्कर, एक की मौत, दूसरा गंभीर घायल। अमृतसर के चंडियाला गुरु के अधीन नाते गांव छापा राम सिंह में 2 पक्षों में किसी प्लाट को लेकर हुए विवाद में चली गोलियां, एक नौजवान की मौके पर हुई मौत। और अब हलचल विस्तार से। बरनाला की पौष कॉलोनी में गत साए 3 लाशें मिलने से सनसनी फैल गई, जिससे कॉलोनी वासियों में दहशत का माहौल है। बरनाला संघीड़ा रोड पर ठीकरीवाला चौक के नजदीक बनी राम राज्य कॉलोनी की कोठी नंबर 353 में एक ही परिवार के 3 सदस्यों की लाशें और एक कुत्ते की लाश बरामद हुई है। तो वहीं जांच के दौरान मौके पर DSP सतवीर सिंह ने बताया कि कुलबीर नामक व्यक्ति ने पहले अपनी बेटी, फिर अपनी माता और फिर अपने पालतू कुत्ते और बाद में खुद को गोली मारकर अपने जीवन लीला समाप्त कर दी। तो वहीं इस घटना को उसने अपनी लाइसेंसी रिवॉल्वर से अंजाम दिया। गौरतलब रहे कि मृतक कुलबीर मान शिरोमणी अकाली दल का पार्टी वर्कर भी था। वहीं कुलबीर सिंह की बेटी निमृत कौर कनाडा में पढ़ाई कर रही थी और छुट्टियां मनाने अपने घर बरनाला आई हुई थी। इस मौके पर DSP सतवीर सिंह ने बताया कि मृतक की पत्नी की बयानों के आधार पर फिलहाल धारा 174 की कार्रवाई की जा रही है। लाशों का पोस्टमार्टम करवाया जा रहा है। पूरे मामले पर जांच कर रहे DSP सतबीर सिंह ने बताया कि मृतकों की पहचान कुलबीर सिंह, उनकी बेटी निमृत कौर और कुलबीर सिंह की माता बलवंत कौर के रूप में हुई है। कुलबीर सिंह की पत्नी रमनदीप कौर दूध लेने के लिए घर से बाहर गई हुई थी। जब वह दूध लेकर घर वापस आई तो घर का गेट अंदर से बंद था। उसने कॉलोनी के चौकीदार को बुलाया और उसने दीवार फांद कर अंदर जाकर गेट खोला। अंदर जाकर देखा तो एक कमरे में कुलबीर सिंह और उसकी बेटी निमृत कौर की लाश पड़ी हुई थी और दूसरे कमरे में उसकी माता और पालतू कुत्ते की लाश मिली। वारदात में जो असला बरामद हुआ है वह कुलबीर सिंह का लाइसेंसी था, जिससे उसने पहले अपनी बेटी 21 वर्षीय निमृत को गोली मारी और फिर अपनी 85 वर्षीय माता को गोली मारी और बाद में घर के पालतू कुत्ते को गोली मारने के बाद खुद भी गोली मारकर आत्महत्या कर ली। तो वहीं पुलिस की जांच जारी है। शुरुआती जांच में इतना पता चल पाया है कि कुलबीर सिंह काफी लंबे समय से डिप्रेशन का मरीज था और दवाई भी खा रहा था। वे मौके पर पहुंचे थाना सिटी प्रभारी बलजीत सिंह मामले की फोरेंसिक टीमों के साथ जांच में जुटे हुए हैं। फिलहाल पोस्टमार्टम के बाद मृतकों के शव परिवार को दे दिए जाएंगे। बरनाला से हलचल के लिए विनोद शर्मा की रिपोर्ट। जी, अज बरनाला की जी एक राम राज्य कॉलोनी है, ਇੱਥੇ ਅੱਜ ਸ਼ਾਮ ਕਰੀਬ 6:30 ਵਜੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਪਰਿਵਾਰ ਜਿਹਦੇ ਵਿੱਚ ਮੇਨ ਕੁਲਬੀਰ ਸਿੰਘ ਮਾਨ ਅਤੇ ਉਹਨਾਂ ਦੇ ਪਰਿਵਾਰ ਇਸ ਕੋਠੀ ਦੇ ਵਿੱਚ ਰਹਿ ਰਹੇ ਸੀਗੇ, ਜਿਹਦੇ ਵਿੱਚ ਕਰੀਬ 6:30 ਵਜੇ ਜਦੋਂ ਇਹਨਾਂ ਦੇ ਕੁਲਬੀਰ ਸਿੰਘ ਮਾਨ ਦੇ ਜਿਹੜੇ ਪਤਨੀ ਰਮਨਦੀਪ ਕੌਰ ਉਹ ਦੁੱਧ ਵਗੈਰਾ ਲੈਣ ਵਾਸਤੇ ਘਰੋਂ ਗਏ ਹੋਏ ਸੀ, ਜਦੋਂ ਵਾਪਸ ਆਏ ਉਹਨਾਂ ਨੇ ਦੇਖਿਆ ਕਿ ਜਿਹੜਾ ਘਰ ਦਾ ਗੇਟ ਆ ਅੰਦਰੋਂ ਬੰਦ ਸੀ ਤੇ ਉਹਨਾਂ ਨੇ ਕਿਸੇ ਆਪਣੇ ਗੁਆਂਢੀ ਦੀ ਮਦਦ ਦੇ ਨਾਲ ਅੰਦਰ ਜਦੋਂ ਐਂਟਰ ਕੀਤਾ ਤਾਂ ਉਹਨਾਂ ਨੇ ਆਪਣੇ ਘਰ ਦੇ ਅੰਦਰ ਆਪਣੇ ਪਤੀ ਕੁਲਬੀਰ ਸਿੰਘ ਮਾਨ, ਆਪਣੀ ਬੇਟੀ ਨਿਮਰਤ ਕੌਰ
ਤੇ ਆਪਣੀ ਸੱਸ ਜੋ ਕਿ ਕੁਲਵੀਰ ਸਿੰਘ ਮਾਨ ਦੀ ਜਿਹੜੀ ਮਦਰ ਸੀਗੇ ਪਲਵੰਤ ਕੌਰ, ਉਹਨਾਂ ਤਿੰਨਾਂ ਦੀਆਂ ਜਿਹੜੀਆਂ ਲਾਸ਼ਾਂ ਇੱਥੇ ਪਈਆਂ ਸੀ। ਕੁਲਵੀਰ ਸਿੰਘ ਮਾਨ ਦੇ ਜਿਹੜੇ ਹੱਥ ਦੇ ਕੋਲ ਜਿਹੜਾ ਉਹਦਾ ਲਾਇਸੈਂਸੀ ਰਿਵਾਲਵਰ ਵੀ ਜਿਹੜਾ ਪਿਆ ਸੀ, ਤੇ ਕੁਲਵੀਰ ਸਿੰਘ ਮਾਨ ਦਾ ਇੱਕ ਪੈਟ ਡੌਗ ਜਿਹੜਾ ਪੱਗ ਹੈ ਉਹਦੀ ਵੀ ਡੈਡ ਬੋਡੀ ਜਿਹੜੀ ਹੈ ਉਸ ਰੂਮ ਦੇ ਵਿੱਚ ਪਈ ਸੀ। ਸੋ ਤੁਰੰਤ ਜਿਹੜਾ ਸਾਨੂੰ ਪੁਲਿਸ ਕੰਟਰੋਲ ਰੂਮ ਤੇ ਜਦੋਂ ਸੂਚਨਾ ਮਿਲੀ ਆ, ਤੇ ਸਾਡੇ ਮੌਕੇ ਦੇ ਉੱਤੇ ਮੈਂ, ਸਾਡੇ SHO ਸਿਟੀ ਬਰਨਾਲਾ, SHO ਸਦਰ ਬਰਨਾਲਾ, CIA ਦੀ ਟੀਮ ਤੇ ਫੋਰੈਂਸਿਕ ਦੀ ਟੀਮ ਸਾਰੀਆਂ ਮੌਕੇ ਤੇ ਪਹੁੰਚੀਆਂ ਨੇ। ਅਸੀਂ ਸਾਰਾ ਮੌਕੇ ਦਾ ਮੁਲਾਜ਼ਾ ਕੀਤਾ ਹੈ, ਘਰ ਦੇ ਜੋ CCTV ਕੈਮਰੇ ਨੇ ਉਹਨਾਂ ਨੂੰ ਵੀ ਅਨਾਲਿਸਿਸ ਕੀਤਾ ਹੈ। ਸੋ ਉਹਦੇ ਵਿੱਚ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਆ ਕਿ ਕੁਲਵੀਰ ਸਿੰਘ ਮਾਨ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਪਹਿਲਾਂ ਆਪਣੀ ਬੇਟੀ ਨਿਮਰਤ ਕੌਰ, ਜਿਹਦੀ ਕਿ ਉਮਰ ਕਰੀਬ 21 ਸਾਲ ਸੀ, ਉਸ ਤੋਂ ਬਾਅਦ ਆਪਣੀ ਮਦਰ ਬਲਵੰਤ ਕੌਰ ਜਿਨ੍ਹਾਂ ਦੀ ਉਮਰ ਕਰੀਬ 85 ਸਾਲ ਸੀ, ਤੇ ਫਿਰ ਆਪਣੇ ਪੈਟ ਡੌਗ ਦਾ ਪੱਗ ਦੀ ਗੋਲੀ ਮਾਰ ਕੇ ਤਿੰਨਾਂ ਦੀ ਹੱਤਿਆ ਕੀਤੀ ਗਈ, ਤੇ ਆਖੀਰ ਵਿੱਚ ਇਹਨਾਂ ਵੱਲੋਂ ਖੁਦਕੁਸ਼ੀ ਕੀਤੀ ਗਈ ਆਪਣੇ ਰਿਵਾਲਵਰ ਦੇ ਨਾਲ ਆਪਣੇ ਗੋਲੀ ਮਾਰ ਕੇ। ਸੋ ਇਹ ਸਾਰੀ ਘਟਨਾ ਦਾ ਜਿਹੜਾ ਜਾਇਜ਼ਾ ਲੈ ਲਿਆ ਗਿਆ, ਤੇ ਜੋ ਮੇਨ ਕਾਰਨ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਕੁਲਵੀਰ ਸਿੰਘ ਮਾਨ ਸੀ ਇਹ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀੜਿਤ ਸੀ, ਤੇ ਇਹਦੀ ਜਿਹੜੀ ਮੈਡੀਸਿਨ ਵੀ ਚੱਲ ਰਹੀ ਸੀ। ਸੋ ਇਸ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਹੀ ਇਹਨੇ ਇਹ ਜਿਹੜਾ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ, ਤੇ ਹੁਣ ਜਿਹੜਾ ਮੁਲਾਜ਼ਮ ਮੌਕਾ ਚੱਲ ਰਿਹਾ, ਫੋਰੈਂਸਿਕ ਟੀਮ ਜਿਹੜੀ ਹੈ ਸਾਰੇ ਹੀ ਮੌਕੇ ਤੋਂ ਐਵੀਡੈਂਸਿਸ ਨੂੰ ਇਕੱਠਾ ਕਰ ਰਹੀ ਹੈ, ਤੇ ਅਸੀਂ ਜਿਹੜਾ ਡੈਡ ਬੋਡੀਜ਼ ਨੂੰ ਹੁਣ ਸਿਵਲ ਹਸਪਤਾਲ ਪਜਾਵਾਂਗੇ ਤੇ ਕੱਲ ਸਵੇਰੇ ਪੋਸਟਮਾਰਟਮ ਕੀਤਾ ਜਾਏਗਾ। ਸਰ, ਇਹ ਬੇਟੀ ਬਾਹਰੋਂ ਆਈ ਸੀ? ਹਾਂਜੀ, ਜਿਹੜੀ ਕੁਲਵੀਰ ਸਿੰਘ ਮਾਨ ਦੀ ਬੇਟੀ ਸੀ ਨਿਮਰਤ ਕੌਰ, ਇਹ ਕੁਝ ਸਮਾਂ ਪਹਿਲਾਂ ਹੀ ਕੈਨੇਡਾ ਤੋਂ ਆਈ ਸੀ, ਇਹ ਕੈਨੇਡਾ ਦੇ ਵਿੱਚ ਉੱਥੇ ਸਟੱਡੀ ਕਰ ਰਹੀ ਸੀ। ਸਰ, ਕੋਈ ਇਹੋ ਜਿਹੀ ਗੱਲ ਪਤਾ ਲੱਗੀ, ਕੋਈ ਕੋਈ ਪਰਿਵਾਰਿਕ ਗੱਲਾਂ ਨਹੀਂ, ਕੋਈ ਟੈਨਸ਼ਨ ਸੀ ਪਤਨੀ ਨਾਲ ਜਾਂ ਬੇਟੀ ਨਾਲ, ਕੋਈ ਝਗੜਾ ਕੋਈ? ਨਹੀਂ, ਇਹੋ ਜਿਹੀ ਕੋਈ ਵੀ ਗੱਲ, ਇਹਨਾਂ ਦਾ ਪਰਿਵਾਰ ਜੋ ਅਸੀਂ ਆਲੇ ਦੁਆਲੇ ਤੋਂ ਵੀ ਪਤਾ ਕੀਤਾ, ਜੋ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਵੀ, ਗੁਆਂਢੀਆਂ ਤੋਂ ਵੀ, ਬਹੁਤ ਹੀ ਸਾਊ ਤੇ ਸ਼ਰੀਫ ਪਰਿਵਾਰ ਸੀ। ਕੋਈ ਵੀ ਇਹਨਾਂ ਦੇ ਪਰਿਵਾਰ ਵਿੱਚ ਆਪਸ ਦੇ ਵਿੱਚ ਜਾਂ ਰਿਸ਼ਤੇਦਾਰੀ ਦੇ ਵਿੱਚ ਜਾਂ ਕਿਸੇ ਹੋਰ ਨਾਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਲੜਾਈ ਝਗੜਾ ਜਾਂ ਰੰਜਿਸ਼ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਸੀ। ਸਿਰਫ ਇਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਕੁਲਵੀਰ ਸਿੰਘ ਮਾਨ ਹੈ ਉਹ ਖੁਦ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀੜਿਤ ਸੀ, ਤੇ ਇੱਕ ਇਹਦੀ ਸਰਜਰੀ ਵੀ ਹੋਈ ਸੀ ਜਿਹਦੇ ਕਰਕੇ ਇਹਦੀਆਂ ਦਿਮਾਗ ਦੀਆਂ ਨਾੜਾਂ ਦੀ ਜਾਂ ਕੁਛ ਸੌਣ ਦੀ ਵੀ ਇਹਨੂੰ ਪ੍ਰੋਬਲਮ ਰਹਿੰਦੀ ਸੀ, ਤੇ ਇਸ ਦੇ ਚੱਲਦਿਆਂ ਹੀ ਇਹਦੇ ਵੱਲੋਂ ਇੱਕ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰ 'ਚ ਕੌਣ ਕੌਣ ਹੈਗੇ ਸਰ ਇਹਨਾਂ ਦੇ? ਪਰਿਵਾਰ ਦੇ ਵਿੱਚ ਹੁਣ ਇਹਨਾਂ ਦੇ ਸਰਵਾਈਵਿੰਗ ਤਾਂ ਸਿਰਫ ਇਹਨਾਂ ਦੇ ਜਿਹੜੇ ਵਾਈਫ ਨੇ ਰਮਨਦੀਪ ਕੌਰ ਹੀ ਬੱਚੇ ਨੇ। ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਹੁਣ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ? ਹੁਣ ਅਸੀਂ ਜਿਹੜਾ ਇਹਨਾਂ ਦੇ ਕੁਲਵੀਰ ਸਿੰਘ ਮਾਨ ਦੇ ਵਾਈਫ ਰਮਨਦੀਪ ਕੌਰ ਦੇ ਬਿਆਨਾਂ ਦੇ ਉੱਤੇ 174 ਦੀ ਕਾਰਵਾਈ ਕਰਾਂਗੇ, ਤੇ ਕੱਲ ਨੂੰ ਜਿਹੜਾ ਪੋਸਟਮਾਰਟਮ ਕਰਕੇ। ਅੰਮ੍ਰਿਤਸਰ ਕੇ ਬਲ ਕਲਾਂ ਮੇਂ ਗਤ ਰਾਤਰੀ ਮੋਟਰਸਾਈਕਲ ਸਵਾਰ ਦੋ ਨੌਜਵਾਨੋਂ ਕੀ ਕਾਰ ਕੇ ਸਾਥ ਟੱਕਰ ਹੋ ਗਈ, ਜਿਸ ਮੇਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਕੀ ਮੌਤ ਹੋ ਗਈ ਔਰ ਇੱਕ ਨੌਜਵਾਨ ਗੰਭੀਰ ਰੂਪ ਸੇ ਘਾਇਲ ਹੋ ਗਿਆ। ਤੋ ਵਹੀ ਮ੍ਰਿਤਕ ਨੌਜਵਾਨ ਕੇ ਪਰਿਵਾਰਿਕ ਸਦਸਯੋਂ ਨੇ ਬਤਾਇਆ ਕਿ ਗਤ ਰਾਤਰੀ ਜਬ ਉਨਕਾ ਬੇਟਾ ਦੂਧ ਲੇਕਰ ਬਾਈਕ ਸੇ ਘਰ ਲੌਟ ਰਹਾ ਥਾ ਤੋ ਇੱਕ ਤੇਜ਼ ਰਫਤਾਰ ਕਾਰ ਨੇ ਉਨ੍ਹੇਂ ਟੱਕਰ ਮਾਰ ਦੀ, ਜਿਸਸੇ ਉਨਕੇ ਬੇਟੇ ਜਤਿੰਦਰ ਸਿੰਘ ਕੀ ਮੌਕੇ ਪਰ ਹੀ ਮੌਤ ਹੋ ਗਈ ਔਰ ਦੂਸਰਾ ਨੌਜਵਾਨ ਘਾਇਲ ਹੋ ਗਿਆ। ਵਹੀ ਉਨ੍ਹੋਂ ਕਿਹਾ ਕਿ ਵੀ ਅਬ ਮ੍ਰਿਤਕ ਨੌਜਵਾਨ ਪੋਸਟਮਾਰਟਮ ਕਰਵਾਨੇ ਕੇ ਲੀਏ ਸਿਵਲ ਹਸਪਤਾਲ ਪਹੁੰਚੇ ਹੈ। ਵਹੀ ਮ੍ਰਿਤਕ ਕੇ ਪਰਿਵਾਰਿਕ ਸਦਸਯੋਂ ਕੀ ਔਰ ਸੇ ਇਨਸਾਫ ਕੀ ਗੁਹਾਰ ਲਗਾਈ ਜਾ ਰਹੀ ਹੈ। ਤੋ ਵਹੀ ਮੌਕੇ ਪਰ ਪਹੁੰਚੇ ਪੁਲਿਸ ਅਧਿਕਾਰੀਓ ਨੇ ਕਿਹਾ ਕਿ ਗਤ ਰਾਤਰੀ ਉਨ੍ਹੇ ਸੂਚਨਾ ਮਿਲੀ ਥੀ ਕਿ ਅੰਮ੍ਰਿਤਸਰ ਕੇ ਬਲ ਕਲਾਂ ਮੇਂ ਇੱਕ ਨੌਜਵਾਨ ਕੀ ਸੜਕ ਦੁਰਘਟਨਾ ਮੇਂ ਮੌਤ ਹੋ ਗਈ ਹੈ। ਉਨ੍ਹੋਂ ਕਿਹਾ ਕਿ ਫਿਲਹਾਲ ਪੁਲਿਸ ਕੀ ਔਰ ਸੇ ਗਿਆਤ ਲੋਗੋਂ ਕੇ ਖਿਲਾਫ਼ ਮਾਮਲਾ ਦਰਜ ਕਰ ਆਗੇ ਕੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਜੀ ਜਸਵੀਰ ਸਿੰਘ ਆ ਜੀ, ਕੀ ਗੱਲ ਹੋਈ ਹੈ ਜੀ? ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ, ਇਹ ਤਾਂ ਆਪਣੀ ਮਾਸੀ ਕੋਲ ਰਹਿੰਦਾ ਸੀ, ਇਹ ਛੋਟਾ ਹੁੰਦਾ ਰਹਿੰਦਾ ਸੀ, ਅਤੇ ਰਾਤੀ ਇਹ ਇੱਕ ਇਹਦਾ
ਮਾਸੀ ਦਾ ਮੁੰਡਾ ਅਤੇ ਦੋਵੇਂ ਦੁੱਧ ਲੈਣ ਆਇਆ ਅਤੇ ਦੁੱਧ ਲੈ ਕੇ ਨੰਗਲੀ ਭੱਠੇ ਤੋਂ ਜਾ ਰਹੇ ਨੇ ਅਤੇ ਇਹ ਤੇਜ਼ ਰਫਤਾਰ 'ਚ ਗੱਡੀ ਆਈ ਆ, ਜਿਹੜਾ ਜਤਿੰਦਰ ਸਿੰਘ ਆ ਉਹਦੀ ਮੌਕੇ 'ਤੇ ਮੌਤ ਹੋ ਗਈ ਆ, ਅਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ 5 ਕਿੱਲੇ ਗੱਡੀ ਨੇ ਧੂ ਕੇ ਕੱਢਿਆ ਅਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ ਉਹਨੂੰ ਕੱਢਿਆ, 15-20 ਬੰਦੇ ਵੀ ਸੀ, 4 ਮਿੰਟ ਗੱਡੀ ਰੁਕੀ ਆ, ਕੋਈ ਕਿਸੇ ਨੇ ਕੇਅਰ ਨਹੀਂ ਕੀਤੀ, ਕੋਈ ਗੱਡੀ ਨਹੀਂ ਫੜੀ। ਪੁਲਿਸ ਆਈ ਆ, ਉਹਨਾਂ ਨੇ ਪਰਚਾ ਦਰਜ ਕੀਤਾ, ਕੈਮਰੇ ਚੈੱਕ ਕੀਤੇ ਆ, ਕੈਮਰੇ 'ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ, ਨੰਬਰ ਨਹੀਂ ਆਇਆ ਉਹਦਾ। ਅਤੇ ਮੈਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀ ਸਾਡੀ ਗੱਡੀ ਆ ਅਤੇ ਇਹ ਬੰਦੇ ਸਾਬਤ ਕੀਤੇ ਜਾਣ ਅਤੇ ਸਾਨੂੰ ਸਾਡੇ ਮੌਕੇ ਤੋਂ ਫਰਾਰ ਹੋ ਗਏ ਸੀ, ਮੌਕੇ 'ਤੇ ਫਰਾਰ ਹੋ ਗਏ ਜੀ ਜਦੋਂ ਇਹ ਮਰ ਗਿਆ ਜਤਿੰਦਰ ਸਿੰਘ, ਅਤੇ ਇਹਨੂੰ ਕੱਢਿਆ ਗੱਡੀ 'ਚੋਂ। ਕਿੰਨੀ ਉਮਰ ਸੀ ਇਹਦੀ ਮੁੰਡੇ ਦੀ ਜੀ? 22-23 ਸਾਲ ਸੀ, ਕੁਆਰਾ ਮੁੰਡਾ ਸੀ ਅਜੇ, ਇੱਥੇ ਪੇਪਰ ਮਿਲ 'ਚ ਕੰਮ ਕਰਦਾ ਸੀ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਅਤੇ ਉਹਨਾਂ 'ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਪੁਲਿਸ ਵੱਲੋਂ ਸਾਨੂੰ ਨੇ ਇੱਕ ਪਰਚਾ ਦਰਜ ਕਰਤਾ, ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟਮਾਰਟਮ ਕਰਕੇ ਲਾਸ਼ਾਂ ਨੂੰ ਦੇ ਲੱਗਿਆ, ਹੋਰ ਗੱਡੀ ਦੀ ਕੋਈ ਅਜੇ ਤੱਕ ਬਲਦਾ ਨਹੀਂ ਲੱਗਾ। ਕਿੰਨੀ ਉਮਰ ਸੀ ਜੀ ਮੁੰਡੇ? ਇਹ ਮੁੰਡੇ ਦੀ ਜੀ 23 ਸਾਲ ਸੀ ਮੁੰਡੇ ਦੀ ਉਮਰ, ਕੁਆਰਾ ਸੀ ਜੀ ਅਜੇ। ਇਹ ਅਸੀਂ ਬਿਕਰਮਜੀਤ ਸਿੰਘ ਬੋਲਦਾ, ਬਲਗੜਾ ਚੌਂਕੀ ਤੋਂ। 9:15 ਦਾ ਇੱਥੇ ਐਕਸੀਡੈਂਟ ਹੋਇਆ, ਇੱਕ ਬੰਦੇ KD ਹੋਸਪਿਟਲ ਦਾਖਲ ਕਰਾਇਆ, ਇਹਨੇ ਡੈਡ ਹਾਊਸ ਨੂੰ ਲਾਸ਼ ਲੈ ਕੇ ਪੋਸਟਮਾਰਟਮ ਕਰਾਉਣ ਵਾਸਤੇ ਇੱਥੇ ਲੈ ਕੇ ਆਏ, ਰਾਤੀ ਜਮ੍ਹਾਂ ਕਰਾਤੀ ਡੈਡ ਹਾਊਸ, ਹੁਣ ਉੱਥੋਂ ਲੈ ਕੇ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਲੈ ਕੇ ਆਏ। ਕਿੰਨੇ ਜ਼ਖਮੀ ਹੈ ਅਤੇ ਕਿੰਨਿਆਂ ਦੀ ਮੌਤ ਹੋਈ? ਇੱਕ ਦੀ ਮੌਤ ਹੋਈ, ਇੱਕ ਜ਼ਖਮੀ। ਕਿੱਥੋਂ ਦਾ ਰਹਿਣ ਵਾਲਾ ਸੀ? ਬਲ ਪਿੰਡ ਦੇ, ਉੱਥੇ ਰਹਿੰਦਾ, ਆਪਣੇ ਰਿਸ਼ਤੇਦਾਰਾਂ ਦੇ ਕੋਲ, ਪਿੰਡ ਦਾ ਹੀ ਨਾਲੇ ਲੱਗੇ। ਠੀਕ ਹੈ, ਕੋਈ CCTV ਸਾਹਮਣੇ ਆਈ ਸਰ? ਕਾਰ 'ਚ ਆਉਂਦੇ ਆਈ, ਕੋਈ CCTV ਵੇਖੀ ਇਹਨਾਂ? ਮਾਮਲਾ ਦਰਜ ਕੀਤਾ? ਹਾਂਜੀ, ਪੁਲਿਸ ਮਾਮਲਾ ਦਰਜ ਕੀਤਾ। ਇੱਕ ਵਾਰ ਫਿਰ ਸੇ ਮਾਰਪੀਟ ਔਰ ਹੱਤਿਆ ਕੇ ਮਾਮਲੇ ਸਾਹਮਣੇ ਆਉਣੇ ਲੱਗੇ ਹੈ। ਐਸਾ ਹੀ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਕੇ ਜੰਡਿਆਲਾ ਗੁਰੂ ਕੇ ਅਧੀਨ ਅਤੇ ਗਾਉਂ ਛਾਪਾ ਰਾਮ ਸਿੰਘ ਕਾ, ਜਹਾਂ ਗਤ ਰਾਤਰੀ ਕਿਸੀ ਪਲਾਟ ਕੇ ਵਿਵਾਦ ਕੋ ਲੇਕਰ ਦੋ ਪਕਸ਼ੋਂ ਮੇਂ ਝਗੜਾ ਹੋ ਗਿਆ। ਇਸ ਦੌਰਾਨ ਹਰਪ੍ਰੀਤ ਸਿੰਘ ਨਾਮਕ ਸ਼ਖਸ ਪਰ ਕੁਛ ਨੌਜਵਾਨੋਂ ਦੁਆਰਾ ਗੋਲੀਆਂ ਚਲਾ ਦੀ ਗਈ, ਜਿਸ ਸੇ ਹਰਪ੍ਰੀਤ ਸਿੰਘ ਕੀ ਮੌਕੇ ਪਰ ਹੀ ਮੌਤ ਹੋ ਗਈ, ਤੋ ਵਹੀਂ ਮ੍ਰਿਤਕ ਕਾ ਅੰਮ੍ਰਿਤਸਰ ਕੇ ਸਿਵਲ ਹਸਪਤਾਲ ਮੇਂ ਪੋਸਟਮਾਰਟਮ ਕਰਵਾਇਆ ਗਿਆ। ਵਹੀਂ ਮ੍ਰਿਤਕ ਕੇ ਪਰਿਜਨੋਂ ਨੇ ਬਤਾਇਆ ਕਿ ਸੋਲਹੇ ਮਰਲਾ ਕੇ ਪਲਾਟ ਕੋ ਲੇਕਰ ਨੌਜਵਾਨ ਕਾ ਵਿਵਾਦ ਚੱਲ ਰਿਹਾ ਥਾ ਔਰ ਪਹਿਲੇ ਉਹਨੇ ਆਪਸੀ ਰਾਜ਼ੀਨਾਮਾ ਵੀ ਕਰ ਲਿਆ ਥਾ, ਲੇਕਿਨ ਗਤ ਰਾਤਰੀ 4-5 ਲੋਕ ਮੌਕੇ ਪਰ ਪਹੁੰਚੇ ਔਰ ਹਰਪ੍ਰੀਤ ਸਿੰਘ ਪਰ ਗੋਲੀਆਂ ਚਲਾ ਦੀ। ਵਹੀਂ ਮ੍ਰਿਤਕ ਕੇ ਪਰਿਵਾਰ ਕੀ ਔਰ ਸੇ ਇਨਸਾਫ ਕੀ ਗੁਹਾਰ ਲਗਾਈ ਜਾ ਰਹੀ ਹੈ। ਤੋ ਵਹੀਂ ਮੌਕੇ ਪਰ ਪਹੁੰਚੇ ਪੁਲਿਸ ਅਧਿਕਾਰੀਓ ਨੇ ਕਿਹਾ ਕਿ ਗਤ ਰਾਤਰੀ ਛਾਪ ਰਾਮ ਸਿੰਘ ਗਾਉਂ ਵੀ ਫਾਇਰਿੰਗ ਕਾ ਮਾਮਲਾ ਸਾਹਮਣੇ ਆਇਆ ਥਾ, ਜਿਸ ਮੇਂ ਹਰਪ੍ਰੀਤ ਸਿੰਘ ਨਾਮਕ ਨੌਜਵਾਨ ਕੀ ਮੌਤ ਹੋ ਗਈ। ਪੁਲਿਸ ਨੇ ਬਤਾਇਆ ਕਿ ਪੁਲਿਸ ਨੇ 6-7 ਲੋਕੋ ਕੇ ਖਿਲਾਫ਼ ਮਾਮਲਾ ਦਰਜ ਕੀਆ ਹੈ, ਜਿਨਮੇਂ ਸੇ 2 ਲੋਕੋ ਕੋ ਗ੍ਰਿਫਤਾਰ ਕਰ ਲਿਆ ਗਿਆ ਹੈ। ਤੋ ਵਹੀਂ ਗ੍ਰਿਫਤਾਰ ਕੀਏ ਗਏ ਲੋਕੋ ਪਰ ਪਹਿਲੇ ਵੀ ਕਈ ਅਪਰਾਧਿਕ ਮਾਮਲੇ ਦਰਜ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਇੱਦਾਂ ਪਲਾਟ ਦਾ ਕੋਈ ਸਾਡਾ ਝਗੜਾ ਚੱਲਦਾ ਸੀ ਕਾਫੀ ਦੇਰ ਦਾ ਹੀ, ਤੋ ਉਹਦੇ ਵਿੱਚ ਰਾਜ਼ੀਨਾਮਾ ਇਹਨਾਂ ਕੀਤਾ 3-4 ਦਿਨ ਪਹਿਲਾਂ, ਅਤੇ ਬਾਅਦ 'ਚ ਇੱਦਾਂ ਬੁਲਾਇਆ ਵਾ ਧੋਖੇ ਨਾਲ, ਅਤੇ ਬੁਲਾ ਕੇ ਅਤੇ ਮਤਲਬ ਗੋਲੀਆਂ ਮਾਰ ਗਏ। ਭਗਤੂਪੁਰ ਦਾ ਮੁੰਡਾ ਕਾਲਾ, ਭੁਪਿੰਦਰ ਸਿੰਘ ਕਾਲਾ। ਪਲਾਟ ਦਾ ਕੋਈ ਭਾਈ ਝਗੜਾ ਸੀ, ਮਤਲਬ ਪੁਰਾਣੀ ਇਹਦਾ ਰਾਜ਼ੀਨਾਮਾ ਹੋ ਗਿਆ ਥੋੜ੍ਹੇ ਦਿਨ ਪਹਿਲਾਂ, ਇਹਨਾਂ ਨੇ ਬਹਿ ਕੇ ਰਾਜ਼ੀਨਾਮਾ ਕੀਤਾ। ਰਾਜ਼ੀਨਾਮਾ ਹੋਣ ਦੇ ਬਾਵਜੂਦ ਮਤਲਬ ਇੱਦਾਂ ਬੁਲਾਇਆ ਵਾ ਪਿਆਰ ਨਾਲ, ਬੁਲਾ ਕੇ ਇੱਦਾਂ ਗੋਲੀਆਂ ਮਾਰੀ। 5-6 ਵਜੇ ਦੇ ਵਿੱਚ ਵਿੱਚ ਭਾਈ ਘਰ 'ਤੇ ਸਵਿਫਟ ਕਾਰ, 5-6 ਜਣੇ ਭਾਅ ਜੀ ਹੈਗੇ, 5-6 ਜਣੇ ਸੀ। CCTV ਫੋਟੋ ਨਹੀਂ ਹੈਗੀਆਂ ਕੋਈ ਸਾਡੇ ਕੋਲ, ਉਹ ਪੁਲਿਸ ਕਰ ਰਹੀ। ਇੱਕ ਗਰਦਨ 'ਤੇ ਆ, ਇੱਦਾਂ ਪਿੱਠ 'ਤੇ ਆ, ਮਤਲਬ ਇੱਦਾਂ ਢਿੱਡ 'ਤੇ ਆ ਕੁਛ, ਮਤਲਬ ਇੱਦਾਂ ਛਾਤੀ ਦੇ ਵਿੱਚ ਆ। ਹਾਂ, ਰੋਹਨ ਤਾਂ ਬਾਈ ਜ਼ਿਆਦਾ ਫਾਇਰ ਕੀਤੇ, ਮਤਲਬ ਜਿਹੜੀਆਂ ਲੱਗੀਆਂ ਉਹ 5 ਗੋਲੀਆਂ ਲੱਗੀਆਂ। ਫੋਨ ਭਾਅ ਜੀ ਕਰਕੇ ਮਤਲਬ ਪਹਿਲਾਂ ਤਾਂ ਇਕੱਠੇ ਖਾਂਦੇ ਪੀਂਦੇ ਰਹੇ ਆ,
ਬਾਈ ਫੋਨ ਕਰਕੇ ਬੁਲਾਇਆ, ਮਤਲਬ ਵੀ ਆ ਮਤਲਬ ਵੀ ਕੋਲਡ ਡਰਿੰਕ ਲੈ ਕੇ ਆ, ਕੋਲਡ ਡਰਿੰਕ ਪੀਣੀ ਆ ਅਤੇ ਤੇਰੇ ਬਾਹਰ ਆਏ ਹਾਂ ਅਤੇ ਬੁਲਾ ਕੇ ਅਤੇ ਇੱਦਾਂ ਹੀ ਮਤਲਬ 2 ਮਿੰਟ ਗੱਲਬਾਤ ਕੀਤੀ ਆ ਬਾਈ, ਪੈਂਦਿਆਂ ਲੈਂਦਾ ਗੋਲੀਆਂ ਮਾਰਤੀਆਂ। ਹਾਂਜੀ ਹੋ ਜੀ ਭਾਅ ਜੀ, ਪਤਾ ਨਹੀਂ ਕਾਰਵਾਈ ਕਰ ਰਹੇ ਇਨਵੈਸਟੀਗੇਸ਼ਨ ਜੋ ਵੀ ਕਹਿੰਦੇ ਕਰ ਰਹੇ ਆਪਾਂ। ਸਰ ਮੇਰਾ ਨਾਮ ਪਰਮਵੀਰ ਸਿੰਘ ਟੋਨੀ ਜੀ, ਮੈਂ ਰਾਮਤਲਾ ਹੀ ਰਹਿੰਦਾ ਜੀ। ਗੱਲ ਇਹਨਾਂ ਦਾ ਕੋਈ ਝਗੜਾ ਚੱਲਣ ਦਿਆ ਜੀ, ਹਰਜੀਤ ਭਾਈ ਜਿਹੜੇ ਹਰਪ੍ਰੀਤ ਭਾਈ ਜਿਹੜੇ ਆ ਉਹਨਾਂ 'ਚ ਕੋਈ ਪਲਾਟ ਦਾ ਝਗੜਾ ਚੱਲਣ ਦਿਆ ਜੀ ਕਿਸੇ ਨਾਲ, ਉਹ ਦਿੱਕਤ ਉਹਨਾਂ ਨੇ ਗੋਲੀਆਂ ਉਹਨਾਂ ਨੂੰ ਮਾਰਤੀਆਂ। ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ? ਕਹਿੰਦੇ ਕਿ 3 ਕੁ ਜਣੇ ਹੈਗੇ, 3-4 ਅੱਜ ਉਹਨਾਂ ਦਾ ਪਲਾਟ ਦਾ ਹੈਗਾ ਜੀ, ਉਹਨਾਂ ਦਾ ਹੀ ਭਾਈ ਹੈਗਾ ਸਾਲ ਦੀ ਗੱਲ ਜੀ। ਕਿੰਨੀਆਂ ਵੱਜੀਆਂ ਜੀ? ਐਂ ਨਹੀਂ ਜੀ ਪਤਾ, ਹੁਣ ਪੋਸਟ ਮੈਡਮ ਤੋਂ ਪਤਾ ਲੱਗੇਗਾ ਕਿੰਨੀਆਂ ਕੁ ਵੱਜੀਆਂ ਜੀ। ਤੁਹਾਡਾ ਕੀ ਲੱਗਦਾ ਸਰ ਜੀ? ਦੋਸਤ ਲੱਗਦੇ ਜੀ। ਕੀ ਮੰਗ ਕਰਦੇ ਹੋ? ਮੰਗ ਇਨਸਾਫ ਦੀ ਕਰਦੇ ਸਰ। ਪੁਲਿਸ ਕੀ ਆਂਦੀ? ਹਾਂਜੀ ਪੁਲਿਸ ਵੱਲੋਂ ਅਜੇ ਤੱਕ ਤਾਂ ਕੁਝ ਚੱਜ ਦਾ ਦਿਖਿਆ ਨਹੀਂ ਜੀ ਤੁਹਾਡੇ ਸਾਹਮਣੇ, ਤੁਹਾਡੇ ਨਾਲ ਵੀ ਗੱਲ ਕਰਨ ਦੇ ਜੋ ਵੀ ਹੈਗਾ ਇਨਸਾਫ ਦੀ ਮੰਗ ਹੈਗੀ। ਇਹ ਕੱਲ੍ਹ ਨਾ ਪਿੰਡ ਸਾਪਾ ਰਾਮ ਸਿੰਘ ਦੇ ਲਾਗੇ ਪੈਂਦਾ ਲਾਲਕਾ ਨਗਰ, ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਸੀਗਾ ਅਤੇ ਉਸ ਪਲਾਟ 'ਤੇ ਝਗੜੇ ਨੂੰ ਲੈ ਕੇ ਆਪਸ 'ਚ ਕੰਪਰੋਮਾਈਜ਼ ਹੋ ਗਿਆ। ਉਹ ਇੱਥੋਂ ਕੰਪਰੋਮਾਈਜ਼ ਦੇ ਵਿਆਹ ਤੋਂ ਬਾਅਦ ਬਾਅਦ 'ਚ ਮਾਨੀ ਉੱਥੇ ਮਾਮੂਲੀ ਤੂਤ ਮਹਿਮਾ ਹੋ ਗਈ ਆ, ਉਹਦੇ ਵਿੱਚ ਹੀ ਇੱਥੇ ਗੋਲੀ ਚੱਲੀ ਆ, ਗੋਲੀ ਚੱਲਣ 'ਤੇ ਇੱਕ ਬੰਦੇ ਦੀ ਮੌਤ ਹੋ ਗਈ ਆ। ਹਰਪ੍ਰੀਤ ਸਿੰਘ ਆ ਜੀ, ਹਰਪ੍ਰੀਤ ਸਿੰਘ ਲੈ ਲਓ ਕਰੀਬ ਉਹਦੀ ਉਮਰ 35 ਸਾਲ ਆ ਜੀ। ਸਾਡੇ ਕੋਲ 7 ਬੰਦਿਆਂ ਗੈਂਗ ਐਫ ਆਈ ਆਰ ਦਰਜ ਕੀਤੀ ਗਈ ਆ, ਇਹਨੇ ਛਾਪੇਮਾਰੀ ਚੱਲ ਰਹੀ ਆ ਅਤੇ 2 ਬੰਦੇ ਇਹਦੇ ਗ੍ਰਿਫਤਾਰ ਕੀਤੇ ਗਏ। ਗੋਲੀ ਚੱਲੀ ਗਈ ਆ ਜੀ ਆਪਣੇ, ਇੱਕ ਗੋਪੀ ਆ ਮੁੰਡਾ ਅਤੇ ਇੱਕ ਸੋਨਾ ਡੇਲੇ ਵੱਲੋਂ, ਦੋਨਾਂ ਵੱਲੋਂ ਗੋਲੀ ਚਲਾਈ ਗਈ ਆ। ਉਹ ਐਸ ਟੀ ਸਾਹਿਬ ਦੀ ਪਾਰਟੀ ਗਈ ਸੀ ਰੇਡ ਕਰਨ ਵਾਸਤੇ ਦੋਸ਼ੀਆਂ 'ਤੇ, ਉਹ ਲੈ ਕੇ ਆਏ ਆ ਉਹਦੇ ਨਾਮ, ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਇਹਨਾਂ ਦੇ, ਪਹਿਲਾਂ ਪਰਚੇ ਦਰਜ ਇਹਨਾਂ ਦੇ ਉੱਤੇ ਜੀ। ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਹੈਗਾ ਇਹਦੇ 'ਤੇ 9 ਪਰਚੇ ਦਰਜ ਆ ਪਹਿਲਾਂ ਤੋਂ। ਨਹੀਂ ਪਲਾਟ ਦਾ ਝਗੜਾ ਆਪਸੇ ਚੱਲਦਾ ਜੀ, ਰੰਜਸ ਤਾਂ ਕੋਈ ਨਹੀਂ, ਮਾਰੇ ਪਲਾਟ ਦੇ ਝਗੜੇ ਤੋਂ ਤੂੰ ਤਾਂ ਮੈਮੋ ਹੋ ਗਈ, ਉਹ ਤੋਂ ਇਹਨਾਂ ਦਾ ਆਪਸੇ 'ਚ ਗੋਲੀ ਚੱਲ ਗਈ ਆ। 4 ਫਾਇਰ ਪਤਾ ਲੱਗਾ ਮੌਕੇ 'ਤੇ, ਬਾਕੀ ਪੋਸਟਮਾਰਟਮ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਵੀ ਕਿੰਨੀਆਂ ਗੋਲੀਆਂ। ਪੁਲ ਬਰਾਮਦ ਹੋਇਆ ਜੀ 17-302-148-49-120 ਵੀ ਆਈ ਪੀ ਸੀ 25-54-69 ਆਈ ਪੀ ਸੀ ਦੇ ਤਹਿਤ ਐਫ ਆਈ ਆਰ ਨੰਬਰ 151 ਦਰਜ ਵਾ। ਹੁਸ਼ਿਆਰਪੁਰ ਮੇਂ ਉਸ ਸਮੇਂ ਦਹਿਸ਼ਤ ਕਾ ਮਾਹੌਲ ਬਨ ਗਿਆ ਜਬ ਹੁਸ਼ਿਆਰਪੁਰ ਕੇ ਸੁਨਿਆਰਾ ਬਾਜ਼ਾਰ ਮੇਂ ਏਕ ਜਵੈਲਰੀ ਕੀ ਦੁਕਾਨ ਪਰ ਚੋਰੋਂ ਨੇ ਬੜੀ ਚੋਰੀ ਕੋ ਅੰਜਾਮ ਦਿਆ। ਮੇਰੀ ਜਾਣਕਾਰੀ ਕੇ ਮੁਤਾਬਿਕ ਚੋਰ ਦੁਕਾਨ ਮੇਂ ਚੋਰੀ ਕਰ ਕਰੀਬ 23 ਲੱਖ ਰੁਪਏ ਕੈਸ਼, 1 ਕਿਲੋ ਸੋਨਾ ਔਰ 7 ਕਿਲੋ ਚਾਂਦੀ ਲੁੱਟ ਕਰ ਫਰਾਰ ਹੋ ਗਏ। ਤੁਸੀਂ ਜਬ ਇਸ ਬਾਤ ਕੀ ਸੂਚਨਾ ਹੁਸ਼ਿਆਰਪੁਰ ਪੁਲਿਸ ਕੋ ਮਿਲੀ ਤੋ ਪੁਲਿਸ ਨੇ ਤੁਰੰਤ ਮੌਕੇ ਪਰ ਪਹੁੰਚ ਕਰ ਜਾਂਚ ਸ਼ੁਰੂ ਕਰ ਦਿੱਤੀ। ਵੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੱਤੀ ਹੋਈ ਹੁਸ਼ਿਆਰਪੁਰ ਕੇ ਡੀ ਐਸ ਪੀ ਅਮਰਨਾਥ ਨੇ ਬਤਾਇਆ ਕਿ ਫਿਲਹਾਲ ਸੀ ਸੀ ਟੀ ਵੀ ਫੁਟੇਜ ਕੋ ਖੰਗਾਲਾ ਜਾ ਰਿਹਾ ਹੈ ਔਰ ਆਗੇ ਕੀ ਕਾਰਵਾਈ ਸ਼ੁਰੂ ਕਰ ਦੀ ਗਈ ਹੈ। ਵੀ ਉਹਨਾਂ ਨੇ ਕਿਹਾ ਕਿ ਚੋਰੋਂ ਕੋ ਜਲਦ ਹੀ ਪਕੜ ਲਿਆ ਜਾਏਗਾ। ਹੁਸ਼ਿਆਰਪੁਰ ਸੇ ਹਲਚਲ ਕੇ ਲਈ ਅੰਕੁਸ਼ ਗੋਇਲ ਕੀ ਰਿਪੋਰਟ। ਅੱਜ ਸਵੇਰੇ ਤਕਰੀਬਨ ਮੈਂ ਆਪਣੇ ਘਰੋਂ 10 ਵਜੇ ਨਿਕਲਿਆ ਸੀਗਾ, ਜਿਹੜੇ ਮੈਂ ਬਾਜ਼ਾਰ 'ਚ ਪਹੁੰਚਿਆ ਤਾਂ ਕਾਫੀ ਇੱਥੇ ਰਸ਼ ਸੀਗਾ, ਆਪਣੇ ਲੋਕ ਕਾਫੀ ਇਕੱਠੇ ਹੋਏ ਹੋਏ ਸੀਗੇ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲਬਾਤ ਹੋਈ, ਕਹਿੰਦੇ ਜੀ ਇੱਦਾਂ ਤਾਂ ਆਪਣੇ ਟੰਚੋਲੇ ਦੇ ਨਾ ਵਾਰਦਾਤ ਹੋ ਗਈ ਹੈ ਸਵੇਰੇ 8:15 ਦੀ ਗੱਲ। ਮੈਂ ਕਿੱਦਾਂ ਵਾਰਦਾਤ ਹੋਈ? ਕਹਿੰਦੇ 2 ਬੰਦੇ ਸੀਗੇ ਅੰਦਰ ਕੰਮ ਕਰ ਰਿਹਾ ਸੀਗਾ, ਅੰਦਰ ਉਹਨੇ ਆਪਣੇ ਸਫਾਈ ਸੂ ਕਰਕੇ ਪੇਟੀ ਖੋਲੀ ਹੋਈ ਸੀਗੀ ਤਾਂ ਇੱਕ ਬੰਦਾ ਆਇਆ ਟੈਸਟਿੰਗ ਵਾਸਤੇ, ਉਹਨੇ ਆਪਣਾ ਮੈਡਲ ਦਿੱਤਾ, ਉਹਨੇ ਮਨਾ ਕੀਤਾ ਉਹ 10 ਵਜੇ ਤੱਕ ਖੁੱਲ੍ਹਣਾ ਹੈਗਾ, ਪਰ ਉਹਨੇ ਕਿਸੇ ਨਾਲ ਗੱਲਬਾਤ ਕਰਾਈ ਕਿ ਹਾਂਜੀ ਗੱਲਬਾਤ ਨਹੀਂ ਕਰਾਈ, ਉਹਨੂੰ ਦੱਸਿਆ ਕਿ ਮੈਂ ਫਲਾਣੇ ਬੰਦੇ ਦਾ ਹੈਗਾ ਵਾ ਤਾਂ ਮੈਂ ਐਮਰਜੈਂਸੀ ਮੈਂ ਜਾਣਾ, ਕਿਉਂਕਿ ਸਾਡਾ ਬਾਜ਼ਾਰ ਜਿਹੜਾ ਸੰਡੇ ਨੂੰ ਲੋਕ ਵਪਾਰੀ ਜਿਹੜੇ ਹੈਗੇ ਬਾਹਰੋਂ ਆਉਂਦੇ ਹੈਗੇ ਆ, ਹਿਮਾਚਲ ਤੋਂ ਕੋਈ ਕਿਤੇ ਉਹ ਆਉਂਦਾ ਹੈਗਾ, ਤਾਂ ਕਿ ਸਾਡੇ ਹੁਸ਼ਿਆਰਪੁਰ ਦਾ ਕੰਮ ਜ਼ਿਆਦਾਤਰ ਮੋਸਟਲੀ ਹਿਮਾਚਲ ਸਿਰ 'ਤੇ ਹੈਗਾ ਵਾ, ਔਰ ਵਪਾਰੀ ਆਉਂਦੇ ਹੈਗੇ ਬਾਹਰੋਂ ਆਉਂਦੇ ਕੰਮ ਕਰਵਾਉਂਦੇ ਚੱਲ ਜਾਂਦੇ ਹੈਗੇ। ਉਸ ਦੌਰਾਨ ਦੇ ਇਹਨੂੰ ਲੱਗਾ ਕਿ ਸ਼ਾਇਦ ਕੋਈ ਵਪਾਰੀ ਹੋਊਗਾ,
ਉਹਨੇ ਅੰਦਰ ਟੰਚਲਾ ਸਕਿਨ ਟੈਸਟ ਕਰਨ ਵਾਸਤੇ ਅੰਦਰ ਗਿਆ ਤਾਂ ਪਿੱਛੋਂ ਉਹਦੇ ਉੱਤੇ ਹਮਲਾ ਹੋ ਗਿਆ ਹਮਲੇ, ਉਸ ਤੋਂ ਬਾਅਦ ਉਹਨੂੰ ਬੰਨਿਆ ਗਿਆ ਔਰ ਇਹ ਜੋ ਉਸਨੂੰ ਸਟੋਰੀ ਸੁਣਨ 'ਚ ਮਿਲੀ ਸੀਗੀ। ਮੈਂ ਤੁਰੰਤ ਅਮਰਨਾਥ ਜੀ ਨੂੰ ਫੋਨ ਕੀਤਾ ਅਤੇ ਇਹ ਵਿਦਨ ਮੇਰੇ ਖਿਆਲ 10-15 ਮਿੰਟ ਦੇ ਵਿੱਚ ਇੱਥੇ ਆਪਣੇ ਪਹੁੰਚ ਗਏ ਸੀਗੇ। ਕਿੰਨੀ ਕਿਲੋ ਦੱਸੀ ਜਾ ਰਹੀ ਇਹ ਜੋ ਦੱਸ ਰਿਹਾ ਹੈਗਾ ਵਾ, ਉਹ ਕਹਿੰਦਾ ਕਿਲੋ ਕੁ ਸੋਨਾ ਦੱਸ ਰਿਹਾ ਵਾ, ਉਹ 23-24 ਲੱਖ ਰੁਪਏ ਦੇ ਕੈਸ਼ ਦੱਸ ਰਿਹਾ ਹੈਗਾ ਵਾ, ਕਿਉਂਕਿ ਇਹਨਾਂ ਦਾ ਜਿਹੜਾ ਕੰਮ ਹੈਗਾ ਵਾ ਉਹ ਸੋਨੇ ਰਿਲੇਟਡ ਹੈਗਾ ਵਾ। ਕੈਸ਼ ਮੈਂ ਉਸ 'ਤੇ ਕੀ ਕਰ ਹੁੰਦਾ ਕਿ ਐਕਚੁਲੀ ਇਹਨਾਂ ਕੋਲ ਲਈ ਵੇਚੀ ਕਰਨ ਵਾਸਤੇ ਲੋਕ ਆਉਂਦੇ ਹੈਗੇ ਆ, ਜਿਹੜਾ ਕੋਈ ਵਪਾਰੀ ਬਾਹਰੋਂ ਆਉਂਦਾ ਸਾਡਾ, ਜਾਂ ਅਸੀਂ ਲੋਕ ਵੀ ਹੈਗੇ ਹਾਂ, ਸਾਨੂੰ ਜੇ ਸੋਨਾ ਵੇਚਣ ਦੀ ਲੋੜ ਪੈਂਦੀ ਅਸੀਂ ਇਹਨਾਂ ਲੋਕਾਂ ਕੋਲੋਂ ਸੋਨਾ ਲਈ ਵੇਚੀ ਕਰ ਲੈਂਦੇ ਹੈਗੇ ਹਾਂ। ਅਦਰਵਾਈਜ਼ ਸ਼ੋਪ ਦੇ ਓਨਰ ਵੀ ਹੈਗੇ? ਸ਼ੋਪ ਦਾ ਓਨਰ ਜਿਹੜਾ ਪਿੰਡ ਗਿਆ ਹੋਇਆ ਵਾ। ਅੱਛਾ, ਇਹ ਸਾਰੇ ਵਰਕਰ ਹੀ ਸੀ? ਇਹ ਵਰਕਰ ਸੀ ਉਹਨਾਂ ਦੇ, ਕਿਉਂਕਿ ਐਕਚੁਲੀ ਕੈਸ਼ ਦਾ ਜਿਹੜਾ ਡਿਪਾਰਟਮੈਂਟ ਆ ਉਹ ਐਕਚੁਲੀ ਇਹ ਦੱਸ ਸਕਦੇ ਪ੍ਰੋਪਰ ਸਾਨੂੰ ਤਾਂ 23-24 ਲੱਖ ਦਾ ਦੱਸਿਆ ਨੇ ਕਿ 23-24 ਲੱਖ ਰੁਪਇਆ ਹੋਇਆ ਸੀਗਾ ਤਾਂ ਕਿਲੋ ਸੋਨਾ ਸੀ ਮੇਰਾ ਭਾਈ ਸਾਹਿਬ। ਤਾਂ ਪਿੰਡੋਂ ਮੈਨੂੰ ਉਹਦਾ ਫੋਨ ਆਇਆ ਸੀਗਾ, ਉਹ ਮਾਲਕ ਕਾਫੀ ਰੋ ਰਿਹਾ ਸੀਗਾ, ਕਹਿੰਦਾ ਮੇਰੀ ਜ਼ਿੰਦਗੀ ਭਰ ਦੀ ਪੂੰਜੀ ਜਿਹੜੀ ਸੀਗੀ ਉਹ ਖਤਮ ਹੋ ਗਈ ਹੈਗੀ ਆ, ਮੈਂ ਉਸੇ ਸਾਰੇ 'ਤੇ ਇੱਥੇ ਆਇਆ ਸੀ ਮਹਾਰਾਸ਼ਟਰ ਤੋਂ, ਔਰ ਅੱਜ ਉਹ ਕਹਿੰਦਾ ਮੈਂ ਖਾਲੀ ਹੋ ਚੁੱਕਾ ਹਾਂ। ਸੁਨਹਿਰਾ ਬਜਾਜ ਹੁਸ਼ਿਆਰਪੁਰ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ 10:15 ਆਈ ਹੈ ਅਤੇ ਸ਼੍ਰੀ ਨਾਥ ਜਿਹੜਾ ਟਾਂਚਾ ਹੈ ਇਹਨਾਂ ਦਾ ਸੋਨਾ ਜਿਹੜਾ ਟੈਸਟ ਕਰਦੇ ਆ, ਇਹਨਾਂ ਦੀ ਦੁਕਾਨ ਦੇ ਉੱਤੇ 2 ਬੰਦੇ ਆਏ, ਸਾਡਾ ਸਮਾਨ ਜਿਹੜਾ ਆ ਇਹ ਤਿਜੋਰੀ ਦੇ ਵਿੱਚੋਂ ਸਾਨੂੰ ਹੱਥ ਪੈਰ ਬੰਨ ਕੇ ਅਤੇ ਚੋਰੀ ਕਰਕੇ ਲੈ ਗਏ ਆ, ਅਤੇ ਇਹ ਅਸੀਂ ਮੌਕੇ 'ਤੇ ਉਦੋਂ ਹੀ ਤੁਰੰਤ ਹੀ ਫੋਨ ਕਰਨ 'ਤੇ ਅਸੀਂ ਮੌਕੇ 'ਤੇ ਪਹੁੰਚ ਰਹੇ ਹਾਂ, ਮੌਕੇ 'ਤੇ ਆ ਕੇ ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਡੂੰਘਾਈ ਦੇ ਵਿੱਚ ਪੁੱਛਗਾਛ ਕਰ ਰਹੇ ਹਾਂ ਅਤੇ ਇਸ ਸੰਬੰਧੀ ਕੀ ਵਾਰਦਾਤ ਹੋਈ ਹੈ, ਕੀ ਗੱਲ ਆ, ਕੀ ਬਾਤ ਆ, ਇਹ ਦੱਸਦੇ ਵੀ ਸਾਡਾ ਸੋਨਾ ਚਾਂਦੀ ਤੌਰ ਕੈਸ਼ ਜਿਹੜਾ ਆ ਇੱਥੋਂ ਨਾਮਲੂ ਬੰਦੇ ਲੈ ਗਏ ਆ। ਇਹ ਸੋਨਾ ਦੱਸ ਰਿਹਾ ਵੀ ਸਾਡਾ 1 ਕਿਲੋ ਸੋਨਾ 23 ਲੱਖ ਰੁਪਏ ਆ ਅਤੇ 7 ਕਿਲੋ ਚਾਂਦੀ ਦੱਸ ਰਹੇ ਆ, ਲੇਕਿਨ ਅਸੀਂ ਇਹਨਾਂ ਨੂੰ ਇਸ ਸੰਬੰਧੀ ਸਾਨੂੰ ਇਹ ਸਸਪੀਸ਼ੀਅਸ ਲੱਗਦਾ ਮਾਮਲਾ, ਅਸੀਂ ਇਹਨੂੰ ਡੂੰਘਾਈ ਦੇ ਵਿੱਚ ਅਸੀਂ ਪੁੱਛਗਿੱਛ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਹੋਣ ਚੱਲਦਾ। 1 ਕਿਲੋ ਸੋਨਾ ਵੀ ਮੰਨ ਲਿਆ, ਚਾਂਦੀ ਮੰਨ ਲਿਆ, ਪਰ ਜਿਹੜਾ 23 ਲੱਖ ਰੁਪਏ ਕਹਿੰਦੇ 23 ਲੱਖ ਰੁਪਏ ਕੈਸ਼ ਇੱਥੇ ਇਹਨਾਂ ਤੋਂ ਇਸ ਸੰਬੰਧੀ ਅਜੇ ਤੱਕ ਤਾਂ ਇਹ ਸਾਨੂੰ ਕੋਈ ਵੀ ਬਿੱਲ ਕੋਈ ਵੀ ਡਾਕੂਮੈਂਟ ਇਸ ਸੰਬੰਧੀ ਕੋਈ ਵੀ ਪੇਸ਼ ਨਹੀਂ ਕਰ ਸਕੇ, ਅਸੀਂ ਮਾਮਲਾ ਸ਼ੱਕੀ ਜਾਪਦਾ, ਇਹਨੂੰ ਅਸੀਂ ਡੂੰਘਾਈ 'ਚ ਤਫਤੀਸ਼ ਕਰਨ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ। ਸਰ ਦੂਸਰੇ ਪਾਸੇ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਹਿੰਦੇ ਕੋਈ ਬੰਦ ਬੁੰਦ ਸੀ, ਉਹ ਕਿਵੇਂ ਦੱਸਣਾ? ਉਹ ਸਾਰੀ ਤਫਤੀਸ਼ ਕਰ ਰਹੇ ਹਾਂ ਡੂੰਘਾਈ ਦੇ ਵਿੱਚ, ਉਹ ਸਸਪੀਸ਼ੀਅਸ ਵੀ ਹੋ ਸਕਦਾ ਅਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਡਿਟੇਲ 'ਚ। ਸੀਸੀਟੀਵੀ ਕੈਮਰਾ ਜਿਹੜਾ ਹੈਗਾ DVR ਹੈਗਾ ਉਹ ਉਤਾਰ ਕੇ ਵੀ ਇੱਕ ਦੱਸਦੇ ਆ ਵੀ ਉਤਾਰ ਕੇ ਵੀ ਲੈ ਗਏ ਆ, ਉਹ ਅਸੀਂ ਉਹਦੀ ਖੋਜ ਕਰ ਰਹੇ ਹਾਂ, ਉਹਦੀ ਤਫਤੀਸ਼ ਕਰ ਰਹੇ ਹਾਂ ਕੀ ਮਾਮਲਾ ਹੈ। ਮਰਚੈਂਟ ਨੇਵੀ ਮੇਂ ਤੈਨਾਤ ਇੱਕ ਨੌਜਵਾਨ ਕੀ ਲਾਪਤਾ ਹੋਣੇ ਕਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਸੰਬੰਧੀ ਜਾਣਕਾਰੀ ਦੇਤੀ ਹੋਈ ਲਾਪਤਾ ਨੌਜਵਾਨ ਹਰਜੋਤ ਸਿੰਘ ਕੇ ਪਿਤਾ ਕੁਲਦੀਪ ਸਿੰਘ ਨੇ ਬਤਾਇਆ ਕਿ ਉਨਕਾ ਬੇਟਾ 9 ਵਰਸ਼ ਸੇ ਮਰਚੈਂਟ ਨੇਵੀ ਮੇਂ ਨੌਕਰੀ ਕਰ ਰਹਾ ਥਾ। ਉਨ੍ਹਾਂ ਨੇ ਬਤਾਇਆ ਕਿ ਸੈਕਿੰਡ ਆਫਿਸਰ ਕੇ ਪਦ ਪਰ ਤੈਨਾਤ ਉਨਕਾ ਬੇਟਾ ਬਹੁਤ ਅੱਛੇ ਸੁਭਾਅ ਕਾ ਥਾ। ਉਨ੍ਹਾਂ ਨੇ ਕਿਹਾ ਕਿ 16 ਜੂਨ ਕੋ ਫਾਦਰ ਸਟੇ ਪਰ ਉਨਕੇ ਬੇਟੇ ਨੇ ਪੂਰੇ ਪਰਿਵਾਰ ਸੇ ਬਾਤਚੀਤ ਕੀ ਔਰ ਵਹਿ ਬਹੁਤ ਖੁਸ਼ ਥਾ। ਵੀ ਉਨ੍ਹਾਂ ਨੇ ਬਤਾਇਆ ਕਿ ਜਬ ਵੀ ਪਰਿਵਾਰ ਕੋ ਪੈਸੋ ਕੀ ਜ਼ਰੂਰਤ ਪੜੀ ਤੋ ਉਨਕੀ ਬੇਟੀ ਨੇ ਤੁਰੰਤ ਉਨ੍ਹੇ ਪੈਸੇ ਭੇਜੇ। ਲੇਕਿਨ ਫਿਰ ਇੱਕ ਦਿਨ ਮਰਚੈਂਟ ਨੇਵੀ ਕੇ ਕੈਪਟਨ ਕਾ ਫੋਨ ਆਇਆ ਕਿ ਉਨਕਾ ਬੇਟਾ ਸਮੁੰਦਰ ਮੇਂ ਕੂਦ ਗਿਆ ਹੈ ਪਰ ਕੋਈ ਕਾਰਨ ਨਹੀਂ ਬਤਾਇਆ ਗਿਆ। ਵੀ ਉਨ੍ਹਾਂ ਨੇ ਕਿਹਾ ਕਿ ਉਨਸੇ ਪੁੱਛਾ ਗਿਆ ਕਿ ਉਨਕਾ ਬੇਟਾ ਤੈਰਨਾ ਜਾਣਤਾ ਹੈ ਜਬਕਿ ਇਹ ਸਾਰਾ ਕਾਮ ਮਰਚੈਂਟ ਨੇਵੀ ਕੇ ਅਧਿਕਾਰੀਓਂ ਕੋ ਆਤਾ ਹੈ। ਜਬ ਵੀ ਕੋਈ ਮਰਚੈਂਟ ਨੇਵੀ ਮੇਂ ਸ਼ਾਮਿਲ ਹੋਤਾ ਹੈ ਤੋ ਉਸਕੀ ਟ੍ਰੇਨਿੰਗ ਬਹੁਤ ਕੜੀ ਹੋਤੀ ਹੈ। ਕਈ ਘੰਟੋਂ ਤੱਕ ਟ੍ਰੇਨਿੰਗ ਹੋਤੀ ਹੈ ਤੈਰਾਕੀ ਮੇਂ ਔਰ ਸਭੀ ਮਰਚੈਂਟ ਨੇਵੀ ਅਧਿਕਾਰੀ 24 ਘੰਟੇ ਤੈਰ ਸਕਤੇ ਹੈ। ਵੀ ਹਰਜੋਤ ਸਿੰਘ ਕੇ ਪਿਤਾ ਨੇ ਕਿਹਾ
कि उनका बेटा अपनी छुट्टियां पास करवा चुका था और घर आने की बात कह रहा था, लेकिन अचानक ऐसी खबर सुनकर उनके पूरे परिवार पर दुखों का पहाड़ टूट पड़ा। वहीं लापता हरजोत सिंह के पिता ने कहा कि उन्हें नहीं पता कि उनका बेटा समुद्र में क्यों कूदा और उन्हें लगता है कि बात कुछ और है, इसलिए वे पंजाब सरकार से कार्रवाई करने की अपील करते हैं। तो वहीं कैबिनेट मंत्री कुलदीप सिंह धालीवाल ने भी इस मामले संबंधी परिवार से मुलाकात की और उनका दुख साझा किया। उन्होंने कहा कि वे परिवार को न्याय दिलाने आए हैं और पंजाब सरकार की ओर से वहां के शिपिंग मंत्रालय से बात करेंगे व पूरे परिवार को समर्थन देंगे। अमृतसर से हलचल के लिए सुनील खोसला की रिपोर्ट। अमृतसर के दक्षिणी हल्के सुल्तानगंज एरिया ਸਾਡਾ ਇੱਕ ਨੌਜਵਾਨ ਤੇਜਪਾਲ ਜਿਹੜਾ ਨੇਵੀ ਦੇ ਵਿੱਚ ਮਿਲੀਟਰੀ ਨੇਵੀ ਦੇ ਵਿੱਚ ਬਹੁਤ ਹੀ ਸੀਨੀਅਰ ਅਫਸਰ ਸੀਗਾ। ਉਦੋਂ 16 ਤਰੀਕ ਦਾ ਰਾਤ 12 ਵਜੇ ਦਾ ਜਿਹੜਾ ਉਹ ਲਾਪਤਾ, ਉਹਦਾ ਅਜੇ ਤੱਕ ਉਹਨਾਂ ਦੇ ਡੈਡ ਮੇਰੇ ਨਾਲ ਨੇ, ਅਜੇ ਤੱਕ ਉਹਦਾ ਪਤਾ ਨਹੀਂ ਲੱਗਾ ਕਿ ਉਹ ਲਾਪਤਾ ਕਿੱਦਾਂ ਹੋ ਗਿਆ। ਇਹਨਾਂ ਨੂੰ ਸਿਰਫ ਜਿਹੜਾ ਮਰਚੈਂਟ ਨੇਵੀ ਦੇ ਹੈੱਡਕੁਆਟਰ ਤੋਂ ਹੀ ਕਾਲ ਕਰਕੇ ਦੱਸਿਆ ਗਿਆ ਕਿ ਤੁਹਾਡਾ ਬੇਟਾ ਲਾਪਤਾ ਹੋ ਗਿਆ। ਅਸੀਂ ਸਭ ਤੋਂ ਪਹਿਲਾਂ ਮਰਚੈਂਟ ਨੇਵੀ ਦੇ ਅਧਿਕਾਰੀਆਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਤੋਂ ਪਹਿਲਾਂ ਇਹ ਜਾਣਕਾਰੀ ਲਵਾਂਗੇ ਕਿ ਕੀ ਘਟਨਾ ਹੋਈ ਹੈ ਅਤੇ ਸਾਡਾ ਬੱਚਾ ਜਿਹੜਾ ਉਹ ਕਿੱਥੇ। ਅਜੇ ਦੋ ਤਿੰਨ ਮਹੀਨਿਆਂ ਬਾਅਦ ਉਹਨੇ ਇਹ ਤੋਂ ਵੀ ਜ਼ਿਆਦਾ ਉਹਦੀ ਤਰੱਕੀ ਹੋਣ ਵਾਲੀ ਸੀਗੀ। ਔਰ ਮਾਪਿਆਂ ਦਾ ਬੜਾ ਪਿਆਰਾ ਬੱਚਾ ਸੀਗਾ ਔਰ ਇਸ ਤਰ੍ਹਾਂ ਲਾਪਤ ਹੋਣਾ, ਜਿੱਦਾਂ ਇਹਨਾਂ ਨੂੰ ਕਿਹਾ ਗਿਆ ਕਿ ਉਹਨੇ ਛਾਲ ਮਾਰਤੀ, ਪਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਗਿਆ ਕਿ ਸਾਡਾ ਬੱਚਾ ਇੱਦਾਂ ਨਹੀਂ ਕਰ ਸਕਦਾ। ਪਰਿਵਾਰ ਦੇ ਅੰਦਰ ਕੋਈ ਇੱਦਾਂ ਦੀ ਤਨਾਓ ਵਾਲੀ ਸਥਿਤੀ ਨਹੀਂ, ਸਾਰਾ ਪਰਿਵਾਰ ਸੈੱਟ ਹੈ, ਬਹੁਤ ਵਧੀਆ। ਭੈਣਾਂ ਬਾਹਰ ਨੇ, ਇੱਕ ਭੈਣ ਇੱਥੇ ਜੋਬ ਕਰਦੀ ਹੈ, ਸਾਰਾ ਕੁਛ ਇਹ ਬਣ ਗਿਆ। ਪਰਿਵਾਰ ਵੱਲੋਂ ਉਹਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਅਸੀਂ ਇਹ ਜਾਣਾਂਗੇ ਕਿ ਕੀ ਹੋਇਆ, ਕਿਉਂ ਹੋਇਆ, ਜੋ ਕਹਿ ਰਹੇ ਆ ਕਿ ਉਹ ਲਾਪਤਾ ਹੋ ਗਿਆ ਛਾਲ ਮਾਰ ਕੇ, ਕਿੱਦਾਂ ਹੋ ਗਿਆ, ਉਹਦੀ ਡਿਊਟੀ 'ਤੇ ਉਸ ਸਮੇਂ ਉਹਦੇ ਨਾਲ ਕੌਣ ਕੌਣ ਸੀਗਾ, ਕਿਹੜਾ ਕਿਹੜਾ ਅਫਸਰ ਸੀਗਾ, ਜਿਹੜਾ ਕਰੂ ਜਿਹੜੇ ਜਹਾਜ਼ ਦੇ ਵਿੱਚ ਸੀਗਾ ਉਹਦੇ ਵਿੱਚ ਘੱਟੋ ਘੱਟ 24-25 ਬੰਦੇ ਜਿਹੜੇ ਉਹਦੇ ਨਾਲ ਸਟਾਫ ਸੀਗਾ, ਉਹ ਸਾਰੀ ਚੀਜ਼ ਦੀ ਆਪਾਂ ਜਾਂਚ ਕਰਾਵਾਂਗੇ। ਉਹ ਪੰਜਾਬ ਸਰਕਾਰ ਵੱਲੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਭੇਜਿਆ ਕਿ ਪਤਾ ਕਰਕੇ ਆਓ ਕਿ ਬੰਦਾ ਆਪਣਾ ਨੌਜਵਾਨ ਇੰਨੀ ਵਧੀਆ ਜੋਬ 'ਤੇ ਹੀ ਕਿੱਦਾਂ ਲਾਪਤਾ ਹੋ। ਮੈਂ ਉਹਨਾਂ ਦੀ ਤਰਫੋਂ ਆਇਆ ਅਤੇ ਮੈਂ ਪਰਿਵਾਰ ਨੂੰ ਭਰੋਸਾ ਦਵਾਇਆ ਕਿ ਅਸੀਂ ਹਰ ਤਰ੍ਹਾਂ ਦੀ ਇਹਨਾਂ ਦੀ ਮਦਦ ਕਰਾਂਗੇ। ਅੱਜ ਤੋਂ ਹੀ ਇੱਦਾਂ ਦੀ ਹੈਲਪ ਜਿਹੜੀ ਆ ਉਹ ਆਪਾਂ ਸ਼ੁਰੂ ਕਰਾਂਗੇ। ਸਾਨੂੰ ਆਸ ਹੈ ਮਾਤਾ ਸੱਚੇ ਪਾਤਸ਼ਾਹ ਕਰੇ ਕਿ ਤੇਜਪਾਲ ਜੇ ਲਾਪਤਾ ਵੀ ਹੋਇਆ ਤਾਂ ਉਹ ਤੰਦਰੁਸਤ ਹੋਵੇ, ਉਹ ਸਾਨੂੰ ਚੰਗੀ ਹਾਲਤ ਦੇ ਵਿੱਚ ਮਿਲ ਜਾਵੇ। ਇਹ ਸਾਡੀ ਪਹਿਲੀ ਕੋਸ਼ਿਸ਼ ਆ ਔਰ ਮੇਰੀ ਪਰਮਾਤਮਾ ਦੇ ਅੱਗੇ ਵੀ ਅਰਦਾਸ ਹੈ ਕਿ ਉਹਦਾ ਵਾਲ ਵਿੰਗਾ ਨਾ ਹੋਵੇ, ਜਿੱਥੇ ਵੀ ਕਿਤੇ ਜੇ ਕਿਤੇ ਅੱਗੇ ਪਿੱਛੇ ਹੋ ਗਿਆ ਤਾਂ ਉਹ ਵਾਪਸ ਆਪਣੇ ਘਰ ਆ ਜਾਵੇ, ਆਪਣੇ ਉੱਥੇ ਜੂੰਟ ਦੇ ਵਿੱਚ ਜਲਾ ਜਾਵੇ। ਇਹਦੇ ਲਈ ਅੱਜ ਆਪਾਂ ਕਾਰਵਾਈ ਆਰੰਭ ਕਰਾਂਗੇ ਔਰ ਮੈਂ ਪਰਿਵਾਰ ਨੂੰ ਮਿਲ ਕੇ ਇਸ ਚੀਜ਼ ਦਾ ਵਿਸ਼ਵਾਸ ਜਾ। ਨਹੀਂ ਕੋਈ ਨਹੀਂ, ਮੈਂ ਮਤਲਬ ਜਿਹੜੀ ਮਿਨਿਸਟਰੀ ਆਫ ਸ਼ਿਪਿੰਗ ਆ ਉਹਦੇ ਅੰਡਰ ਇਹ ਹੁੰਦਾ, ਉਹਨਾਂ ਦੇ ਅਧਿਕਾਰੀਆਂ ਨਾਲ ਮੈਂ ਮਿਨਿਸਟਰ ਸਾਹਿਬ ਦੇ ਨਾਲ, ਕੇਂਦਰੀ ਮੰਤਰੀ ਜੀ ਦੇ ਨਾਲ ਅੱਜ ਸ਼ਾਮੀ ਸੰਪਰਕ ਜੋੜ ਕੇ ਉਹਨਾਂ ਨੂੰ ਇੱਕ ਲੈਟਰ ਵੀ ਲਿਖਦੇ, ਤੁਹਾਡੇ ਲੈਟਰ ਲਿਖਾਂਗੇ,
ਉਹਨਾਂ ਨੂੰ ਲੈਟਰ ਲਿਖਦੇ ਹਾਂ, ਸਾਰੇ ਡਾਕੂਮੈਂਟ ਮੈਂ ਤਹਿਸੀਲਦਾਰ ਸਾਹਿਬ ਨੂੰ ਕਿਹਾ ਮੈਨੂੰ ਹੁਣੇ ਦਿਓ, ਅਤੇ ਮੈਂ ਲੈਟਰ ਲਿਖ ਕੇ ਸੰਪਰਕ ਜੋੜ ਕੇ ਅਤੇ ਫਿਰ ਆਪਾਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਜਿੰਨਾ ਚਿਰ ਤੱਕ ਆਪਾਂ ਨੂੰ ਤੱਥ ਪਤਾ ਨਹੀਂ ਲੱਗਦੇ, ਆਪਾਂ ਨੂੰ ਗਲਤ ਤੱਥ ਨਹੀਂ ਕਹਿਣੇ ਚਾਹੀਦੇ। ਆਪਾਂ ਤਾਂ ਅਰਦਾਸ ਕਰੀਏ ਸਾਰੇ ਜਾਣੇ ਕੋ ਤੰਦਰੁਸਤ ਜਿਹੜਾ ਵਾਪਸ ਆ, ਔਰ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਨਾਲ ਹਰ ਸੰਭਵ ਪੂਰੀ ਮਦਦ ਕਰੂਗੀ ਕਿ ਤੇਜਪਾਲ ਸਾਨੂੰ ਤੰਦਰੁਸਤ ਮਿਲ ਜਾਵੇ, ਇਹ ਸਾਡੀ ਕੰਮ। ਮੇਰਾ ਤਾਂ ਮਾਮਲਾ ਹੋਵੇ ਜੀ, ਮੇਰੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਮੈਨੂੰ ਹੋਰ ਕੀ ਚਾਹੀਦਾ। ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੇਰੀ ਜਾਂਚ ਕਰਾਓ, ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਅਫਸਰ ਬਣਿਆ, ਕੋਈ ਬੰਦਾ ਨਹੀਂ, ਬਹੁਤ ਮੁਸ਼ਕਿਲ ਹੁੰਦਾ ਇੰਨਾ ਪਹੁੰਚਣਾ ਸਾਨੂੰ, ਹੁਣ ਉਹਨੇ ਅਫਸਰ ਬਣਨਾ ਹੀ, ਚੀਫ ਅਫਸਰ ਬਣਨਾ ਹੀ, ਆ ਕੇ ਪੜ੍ਹਾਈ ਕਰਨੀ, ਪੜ੍ਹਾਈ ਦੇ ਵਿੱਚ ਇੰਨਾ ਇੰਟੈਲੀਜੈਂਟ ਸੀ, ਇੱਕ ਵਾਰੀ ਫੇਲ ਨਹੀਂ ਹੋਇਆ ਤੱਕ, ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ, ਕਿੰਨੇ ਕੋਰਸ ਕੀਤੇ, ਹਰ ਇੱਕ 'ਚੋਂ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ, ਕੀ ਕਹਿ ਸਕਦੇ ਹਾਂ। ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ, ਉਹਦੀ 5-6 ਵਜੇ ਨਾਲ ਅੱਧਾ ਪੌਣਾ ਮਿੰਟਾ ਕਰ, ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ, ਬੜੇ ਪਿਆਰ ਨਾਲ ਮੈਂ ਡੈਡੀ ਨੂੰ, 13 ਤਰੀਕ ਮੇਰੀ ਪੈ ਗਈ ਆ ਅਤੇ ਮੈਂ 13 ਨੂੰ ਛੁੱਟੀ ਪਾ ਤੀ ਆ, ਛੁੱਟੀ ਪਾ ਦੇ ਅਤੇ ਛੁੱਟੀ ਦੇ ਬਾਅਦ ਇੰਨੇ ਮਹੀਨੇ ਤੋਂ ਬਾਅਦ ਆਉਣਾ ਸੀ 13 ਨੂੰ, 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ, ਅਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਅਤੇ ਤੁਸੀਂ ਐਂ ਕਰਨਾ ਵੀ ਇਹ ਜਿਹੜਾ ਕਹਿੰਦਾ ਜੇ ਮੈਂ ਲੇਟ ਹੋ ਗਿਆ ਅਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਤੁਸੀਂ ਲਿਖ ਕੇ ਪਾਉਣਾ ਕਿ ਮੇਰੀ ਛੁੱਟੀ ਜਲਦੀ ਦੇ ਦੇ, ਕਿਉਂਕਿ ਮੈਂ ਘਰ ਰਹਾਂਗਾ ਜ਼ਿਆਦਾ ਦੇਰ, 2-3 ਮਹੀਨੇ ਘਰ ਰਹਿਣਾ ਚਾਹੁੰਦਾ, ਅਤੇ ਜੇ ਨਹੀਂ ਤਾਂ ਮੈਨੂੰ ਫਿਰ ਮੇਰਾ ਟੈਕਸ ਕੱਟ ਜਾਣਾ, ਫਿਰ ਮੈਨੂੰ ਮਹੀਨਾ ਰਹਿਣਾ ਪੈਣਾ, ਇਹ ਤਰ੍ਹਾਂ ਮੈਂ 2-2.5 ਮਹੀਨੇ ਰਹਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ ਤੇ, ਬਸ ਲੇਟ ਇਹੋ ਗੱਲਾਂ ਚੱਲਦੀ ਰਹੀਆਂ। ਬੜਾ ਖੁਸ਼ੀ ਦਾ ਮਾਹੌਲ ਸੀ, ਫਾਦਰ ਡੇ ਸੀ, ਫਾਦਰ ਡੇ 'ਤੇ ਵਿਸ਼ ਕੀਤਾ ਉਹਨੇ ਮੈਨੂੰ, ਤੁਹਾਡੇ ਵਾਸਤੇ ਮੈਂ ਕੁਛ ਲੈ ਕੇ ਆ ਰਿਹਾ ਖਾਣ ਨੂੰ, ਮੈਂ ਕਿਹਾ ਨਹੀਂ ਤੂੰ ਨਾ ਕਹੀਂ ਆਪ ਹੀ ਲੈਵਾਂਗੇ, ਚਲੋ ਅਸੀਂ ਸਭ ਕੁਝ ਲਿਆਂਦਾ ਖਾਣ ਨੂੰ, ਬੱਚਿਆਂ ਨੇ ਵੀ ਖਾਧਾ, ਬੜੀ ਖੁਸ਼ੀ ਸੀ ਸਾਨੂੰ ਕਿ ਮੁੰਡਾ ਸਾਡਾ ਹੁਣ ਅਗਲੇ ਮਹੀਨੇ ਆ ਜਾਣਾ ਵਾ। ਮੁੜ ਕੇ ਮੈਨੂੰ 17 ਉਹਦਾ ਜਨਮ ਦਿਨ ਸੀਗਾ ਕਹਿੰਦਾ 17 ਤਰੀਕ ਨੂੰ, ਅਤੇ 12:46 'ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਇਹਨੇ ਛਾਲ ਮਾਰੀ ਹੈ, ਫਿਰ ਕਹਿੰਦਾ ਨਹੀਂ ਜੀ ਉਹਦਾ ਪੈਰ ਫਿਸਲ ਗਿਆ, ਫਿਰ ਕਹਿੰਦਾ ਨਹੀਂ ਜੀ ਉਹਦੇ ਉਹਨੂੰ ਕਹਿੰਦਾ ਵੇਖਿਆ ਸੀ ਕਿਸੇ ਨੇ, ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ, ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ, ਅਸੀਂ ਟਾਇਰ ਸੁੱਟੇ, ਕਿਉਂਕਿ ਜਿਸ ਜਗ੍ਹਾ 'ਤੇ ਪੋਰਟ 'ਤੇ ਡਾਮਰਾ ਪੋਰਟ 'ਤੇ ਪਾਣੀ ਬਹੁਤ ਘੱਟ ਹੁੰਦਾ, ਉੱਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ, ਪਰ ਉੱਥੇ ਕਿਉਂ ਨਹੀਂ ਕੀਤਾ ਗਿਆ, ਇਹ ਸਾਡੀ ਵੱਸ ਤੋਂ ਬਾਹਰ ਆ। ਮੁੜ ਕੇ ਕਹਿੰਦੇ ਬੜੇ ਕੈਮਰੇ ਲਾਏ ਆ, ਬੜੀਆਂ ਕਿਹਨਾ ਬੋਟਾਂ ਲਾਈਆਂ, ਬੜੇ ਹੈਲੀਕਾਪਟਰ ਲਾਏ ਆ, ਸਾਨੂੰ ਕਹਿੰਦੇ 4-5 ਹੈਲੀਕਾਪਟਰ ਲੱਗੇ ਚਾਰ ਚੁਫੇਰੇ, ਅਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ, ਆ 6 ਦਿਨ ਹੋ ਗਿਆ। ਅਜੇ ਹੋਏ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਅਤੇ ਇਹਦਾ ਇਨਸਾਫ ਮਿਲੇ ਮੈਨੂੰ। ਜੋਬ ਕਰਦੇ 9 ਸਾਲ ਹੋ ਗਏ ਸੀ ਉਹਨੂੰ, 9 ਸਾਲ ਸੀ ਅਤੇ 3 ਸਾਲ ਉਹਨੂੰ ਪੱਕਿਆ ਚ ਹੋ ਗਏ, ਪਹਿਲਾਂ ਤਾਂ ਕੱਚਿਆਂ 'ਚ ਰਹਿੰਦੇ, ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਛ ਵੀ, ਉਹ ਸੈਲਰੀ ਬਹੁਤ ਘੱਟ ਹੁੰਦੀ ਹੈ। ਨਹੀਂ ਕੋਈ ਗੱਲ ਨਹੀਂ, ਕੋਈ ਜ਼ਿੰਦਗੀ ਉਹਦੇ ਵਿੱਚ ਹੈ ਹੀ ਨਹੀਂ ਸੀ ਗੱਲ, ਮਤਲਬ ਕਹਿੰਦਾ ਵੀ ਤੁਸੀਂ ਕਿਤੇ ਮਿਲ ਪੈਂਦੇ, ਕੋਈ ਬੰਦਾ ਵੀ ਉਹਨੂੰ ਮਿਲਦਾ ਤੁਸੀਂ ਵੇਖਣਾ ਕਿੰਨੇ ਖੁਸ਼ ਹੁੰਦਾ ਸੀ, ਉਹ ਤੁਹਾਡੇ ਪੈਰੀ ਆ ਤਾਂ ਜੱਫੀ ਪਾ ਕੇ ਮਿਲਦਾ ਸੀਗਾ। ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ, ਕਹਿੰਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਜਿੰਨੇ ਵੀ ਮੁੰਡੇ ਬਾਕਰੇ ਜਦੋਂ ਜਾਂਦੇ ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ, ਉਦੋਂ ਇਹ ਬਾਹਰ ਜਾਂਦੇ ਆ, ਉਦੋਂ ਬਾਹਰ ਜਾ ਕੇ ਤਾਂ ਫਿਰ ਸਾਰਿਆਂ ਮੁੰਡਿਆਂ ਵਾਸਤੇ ਜਿੰਨੇ ਛੋਟੇ ਕਰੀਬ ਸੀ ਨਾ, ਕਿਉਂਕਿ ਆਪ ਵੀ ਕਰੂ 'ਚ ਰਿਹਾ ਸੀ, ਉਹ ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕਟ ਬਰਗਰ ਨਿਊਡਲ ਸਭ ਕੁਝ ਉਹਨਾਂ ਵਾਸਤੇ ਲੈ ਕੇ ਆਉਂਦਾ ਸੀਗਾ, ਕਿਉਂਕਿ ਉਹਨੇ ਫਿਰ ਸਮਾਂ ਹੰਢਾਇਆ ਸੀਗਾ। ਉਹ ਹੁਣ ਮੈਨੂੰ ਵੀ ਕਹਿੰਦਾ ਵੀ ਡੈਡੀ ਕਹਿੰਦਾ ਚਲੋ ਛੋਟੇ ਹੁੰਦੇ ਆ ਤਾਂ ਮੈਂ ਤੁਹਾਨੂੰ ਪੱਕਾ ਖਾਂ, ਚਲੋ ਮਾਲਕ ਕਰੇ ਉਹਨੂੰ, ਕਈ ਬੱਚੇ ਨਹੀਂ ਹੁੰਦੇ, ਇਹ ਤਾਂ ਪੜ੍ਹਾਈ ਕਰਕੇ ਪੜ੍ਹਾਈ ਕਰਕੇ ਅਤੇ ਬਹੁਤ ਦੂਰ ਤੱਕ ਗਿਆ, ਕਿੱਥੇ ਕਿਹੜੇ ਕੰਪਨੀ 'ਚ ਗਿਆ, ਕਿੱਥੇ ਨਹੀਂ ਗਿਆ, ਅਰਜਨਟਾਈਨਾ ਗਿਆ, ਰਸ਼ੀਆ ਗਿਆ, ਮਲੇਸ਼ੀਆ ਗਿਆ, ਸਿੰਗਾਪੁਰ ਗਿਆ, ਸਾਊਥ ਅਫਰੀਕਾ ਗਿਆ। ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਸਰਕਾਰ? ਜਾਂਚ ਮੈਂ ਮੰਗ ਇਹੋ ਹੀ ਕਰਦਾ ਜਾਂਚ ਸਰਕਾਰ ਕੋਲੋਂ ਕਿ
ਨਹੀਂ ਕਰ ਸਕਦਾ, ਮੰਗ ਮੇਰੀ ਵੀ ਜਾਂਚ ਕਰਾਈ ਜਾਵੇ ਇਹਦੀ ਵੀ ਕਿਹੜੀ ਗੱਲ ਹੋਈ ਆ, ਵੀ ਕਿਸ ਕੋਲੋਂ ਮਤਲਬ ਮੇਰਾ ਬੱਚੇ ਨੂੰ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਵਾ, ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਕੰਮ ਨਹੀਂ ਕਰ ਸਕਦਾ, ਉਹਨੂੰ ਛਾਲ ਕਿਸ ਤਰ੍ਹਾਂ ਮਾਰੇਗਾ, ਕਿਉਂ ਮਾਰੇਗਾ, ਉਹਨੂੰ ਕਮੀ ਥੋੜ੍ਹਾ ਕਿਸੇ ਗੱਲ ਦੀ, ਉਹਨੂੰ ਗੱਡੀਆਂ ਦੀ ਕਮੀ ਆ, ਉਹਨੂੰ ਪੈਸੇ ਦੀ ਕਮੀ, ਉਹਨੂੰ ਘਰ ਦੀ ਕਮੀ ਆ, ਦੋ ਦੋ ਤਿੰਨ ਤਿੰਨ ਦਾ ਕੋਈ ਘਰ ਨੇ, ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣ ਵੈਲ ਸੈਟਲਡ ਨੇ, ਕੋਈ ਭੈਣ ਦੇ ਜੇ ਕੁੜੀ ਮੇਰੀ ਆ ਪਾਰਟੀਸ਼ਮਿਜ਼ਮ 'ਚ ਹੈ, ਦੂਜੀ ਕਿੰਨਾ ਮੇਰੀ ਕੁੜੀ ਆ ਕਿੰਨਾ ਕੈਨੇਡਾ ਵਾ, ਬੀ ਟੈਕ ਕੀਤੀ ਆ, ਐਮ ਬੀ ਏ ਕੀਤੀ, ਆਈ ਟੀ ਕੀਤੀ ਆ, ਮੈਂ ਟੈਕਸੀ ਡਰਾਈਵਰ ਹਾਂ ਭਾਈ, ਛੋਟੇ ਜਿਹੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ ਛੋਟੇ ਜਿਹੇ ਕੰਮ ਤੋਂ, ਅਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਜੰਡਿਆਲੇ ਜੋਬ ਕਰਦੀ ਹੈ। ਅੰਮ੍ਰਿਤਸਰ ਮੇਂ ਆਮ ਆਦਮੀ ਪਾਰਟੀ ਕੇ ਵਲੰਟੀਅਰ ਰੋਬਿਨ ਜੋਸ਼ੀ ਵ ਏਕ ਡਿਪੋ ਹੋਲਡਰ ਕੇ ਬੀਚ ਵਿਵਾਦ ਹੋਣੇ ਕਾ ਮਾਮਲਾ ਸਾਹਮਣੇ ਆਇਆ ਹੈ, ਜਿਸਕੇ ਬਾਅਦ ਫੂਡ ਸਪਲਾਈ ਵਿਭਾਗ ਨੇ ਗੇਟ ਹਕੀਮਾ ਕੇ ਪਾਸ ਸਥਿਤ ਡਿਪੋ ਹੋਲਡਰ ਮਨੀਸ਼ ਕੁਮਾਰ ਕਾ ਲਾਇਸੈਂਸ ਰੱਦ ਕਰ ਦਿਆ। ਤੋ ਵਹੀਂ ਆਮ ਆਦਮੀ ਪਾਰਟੀ ਕੇ ਵਲੰਟੀਅਰ ਰੋਬਿਨ ਜੋਸ਼ੀ ਨੇ ਡਿਪੋ ਹੋਲਡਰ ਮਨੀਸ਼ ਕੁਮਾਰ ਉਰਫ ਮੋਨੂ ਪਰ ਆਰੋਪ ਲਗਾਤੇ ਹੋਏ ਕਿਹਾ ਕਿ ਵੇ ਇਲਾਕੇ ਕੇ ਲੋਗੋ ਕੋ ਗੇਹੂੰ ਕਮ ਦੇਤਾ ਥਾ ਔਰ ਡਿਪੋ ਪਰ ਗੇਹੂੰ ਲੈਣੇ ਆਈ ਮਹਿਲਾਓਂ ਸੇ ਮਿਸਬਿਹੇਵ ਕਰਤਾ ਥਾ। ਇਸ ਬਾਬਤ ਉਨ੍ਹੇਂ ਉਨ੍ਹੇਂ ਕਈ ਵਾਰ ਸਮਝਾਇਆ ਥਾ, ਲੇਕਿਨ ਉਸਕੇ ਦੁਆਰਾ ਨਾ ਮਾਨਨੇ ਪਰ ਇਲਾਕੇ ਕੇ ਲੋਗੋ ਨੇ ਫੂਡ ਸਪਲਾਈ ਵਿਭਾਗ ਕੋ ਇਸ ਸੰਬੰਧੀ ਸ਼ਿਕਾਇਤ ਕੀ। ਵੀ ਫੂਡ ਸਪਲਾਈ ਵਿਭਾਗ ਕੇ ਇੰਸਪੈਕਟਰ ਜਗਵਿੰਦਰ ਸਿੰਘ ਨੇ ਇਸ ਮਾਮਲੇ ਕੀ ਜਾਂਚ ਕੀ ਔਰ ਆਪਣੀ ਰਿਪੋਰਟ ਫੂਡ ਸਪਲਾਈ ਵਿਭਾਗ ਕੋ ਸੌਂਪੀ, ਜਿਸਕੇ ਬਾਅਦ ਵਿਭਾਗ ਨੇ ਐਕਸ਼ਨ ਲੇਤੇ ਹੋਏ ਮਨੀਸ਼ ਕੁਮਾਰ ਡਿਪੋ ਹੋਲਡਰ ਕਾ ਲਾਇਸੈਂਸ ਰੱਦ ਕਰ ਦਿਆ। ਇਸ ਅਵਸਰ ਪਰ ਰੋਬਿਨ ਜੋਸ਼ੀ ਨੇ ਕਿਹਾ ਕਿ ਡਿਪੋ ਹੋਲਡਰ ਦੁਆਰਾ ਲੋਗੋ ਕੋ ਜੋ ਗੇਹੂੰ ਨਹੀਂ ਦੀ ਗਈ ਉਸਕੀ ਵੀ ਵਿਭਾਗ ਦੁਆਰਾ ਜਾਂਚ ਕੀ ਜਾਏ ਔਰ ਫੂਡ ਸਪਲਾਈ ਵਿਭਾਗ ਦੁਆਰਾ ਜ਼ਰੂਰਤਮੰਦ ਲੋਗੋ ਕੇ ਕਾਟੇ ਗਏ ਰਾਸ਼ਨ ਕਾਰਡੋ ਕੋ ਦੁਬਾਰਾ ਬਹਾਲ ਕਰਿਆ ਜਾਏ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਜਿਹੜੇ ਵੀ ਤੁਹਾਡਾ ਸਾਰਿਆਂ ਦਾ ਚੈਨਲ ਦੇਖ ਰਹੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ। ਮੇਰਾ ਨਾਮ ਰੋਬਿਨ ਜੋਸ਼ੀ ਹੈ, ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਵਾਰਡ ਨੰਬਰ 67 ਦੇ ਵਿੱਚ, ਜੋ ਪੁਰਾਣੀ 67 ਹੈ ਨਵੀਂ 54 ਨੰਬਰ ਹੈ। ਮੇਰੇ ਆਪਣੇ MLA ਡਾਕਟਰ ਇੰਦਰਵੀਰ ਸਿੰਘ ਨਿੱਜਰ ਜੀ ਨਾਲ ਕੰਮ ਕਰ ਰਿਹਾ ਇਸ ਵਾਰਡ ਦੇ ਵਿੱਚ। ਡਾਕਟਰ ਸਾਹਿਬ ਵੀ ਲੋਕਾਂ ਨਾਲ ਕਾਫੀ ਦੇਰ ਤੋਂ ਜੁੜ ਕੇ ਉਹਨਾਂ ਦੇ ਕੰਮ ਕਰਾ ਰਹੇ ਨੇ। ਹੁਣ ਪਿਛਲੇ ਕਈ ਦਿਨਾਂ ਤੋਂ ਡਾਕਟਰ ਸਾਹਿਬ ਆਊਟ ਆਫ ਕੰਟਰੀ ਨੇ ਅਤੇ ਉਹਨਾਂ ਦੇ ਜਿਹੜੇ PA ਹੈ ਨਵਨੀਤ ਸ਼ਰਮਾ ਜੀ, ਉਹ ਡੇਲੀ ਆ ਕੇ ਇੱਥੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ, ਉਹਨਾਂ ਦੇ ਕੰਮ ਕਰਾ ਰਹੇ ਨੇ। ਪਿਛਲੇ 15 ਕੁ ਦਿਨਾਂ ਤੋਂ ਕੁਛ ਵਾਰਡ ਦੇ ਲੋਕਾਂ ਨੇ ਇੱਥੇ ਇੱਕ ਡਿਪੋ ਹੋਲਡਰ ਦੇ ਖਿਲਾਫ ਕੰਪਲੇਂਟ ਕੀਤੀ ਕਿ ਉਹ ਕਣਕ ਪੂਰੀ ਨਹੀਂ ਦਿੰਦਾ, ਬਦਤਮੀਜ਼ੀ ਕਰਦਾ ਲੋਕਾਂ ਦੇ ਨਾਲ ਜਦੋਂ ਲੈਣ ਜਾਂਦੇ ਆ। ਅਤੇ ਸਭ ਤੋਂ ਵੱਡੀ ਪ੍ਰੋਬਲਮ ਹੈ ਇੱਕ ਲੇਡੀਜ਼ ਜਿਹੜੀਆਂ ਨੇ ਮਤਲਬ ਕਿ ਕਣਕ ਲੈਣ ਜਾਂਦੀਆਂ ਵਿਚਾਰੀਆਂ, ਦੋ ਦੋ ਮਤਲਬ ਕਿੰਨੇ ਦੋ ਦੋ ਘੰਟੇ ਲਾਈਨਾਂ 'ਚ ਵੀ ਖੜੀਆਂ ਰਹਿੰਦੀਆਂ, ਧੁੱਪੇ ਵੀ ਖੜੀਆਂ ਰਹਿੰਦੀਆਂ, ਅਤੇ ਬਾਅਦ 'ਚ ਉਹਨਾਂ ਨੂੰ ਮਤਲਬ ਬਿਨਾਂ ਕਣਕ ਦਿੱਤੇ ਵਾਪਸ ਭੇਜ ਦਿੱਤਾ ਜਾਂਦਾ ਹੈ, ਉਹਨਾਂ ਨਾਲ ਫਿਰ ਬਦਤਮੀਜ਼ੀ ਕੀਤੀ ਜਾਂਦੀ ਹੈ। ਫਿਰ ਸਭ ਤੋਂ ਵੱਡੀ ਗੱਲ ਇੱਕ ਉਹਨਾਂ ਦਾ ਹੱਕ ਉਹਨਾਂ ਨੂੰ ਪੂਰਾ ਨਹੀਂ ਦਿੱਤਾ ਜਾਂਦਾ, ਅਤੇ ਇਹ ਕੰਪਲੇਂਟ ਲੋਕਾਂ ਦੀ, ਲੋਕਾਂ ਨੇ ਦੇਖੋ ਜੀ ਜੋ ਵੀ ਵਲੰਟੀਅਰ ਕੰਮ ਕਰੇਗਾ ਉਹਨਾਂ ਕੋਲ ਆਉਣਾ, ਅਤੇ ਅਸੀਂ ਤਾਂ ਲੋਕਾਂ ਦਾ ਸਾਥ ਦੇਣਾ, ਜਿੱਦਾਂ ਸਾਨੂੰ ਲੋਕ ਕਹਿਣਗੇ ਉੱਦਾਂ ਕਰਾਂਗੇ। ਕੰਪਲੇਨ ਲੋਕਾਂ ਨੇ ਦਿੱਤੀ ਸੀ ਮਹਿਕਮੇ ਨੂੰ, ਮਹਿਕਮੇ ਨੇ ਉਹਦੀ ਇਨਕੁਆਇਰੀ ਕੀਤੀ ਹੈ, ਅਤੇ 21/6 ਨੂੰ ਮਹਿਕਮੇ ਨੇ ਉਹਨੂੰ ਸਸਪੈਂਡ ਕਰਤਾ ਡਿਪੂ ਵਾਲੇ ਨੇ। ਬੜੇ ਦਿਨਾਂ ਤੋਂ ਮਤਲਬ ਮੀਡੀਆ 'ਚ ਕਹਿ ਰਿਹਾ ਸੀ ਕਿ ਝੂਠੀ ਕੰਪਲੇਂਟ ਦਿੱਤੀ ਹੈ, ਜੇ ਕੰਪਲੇਨ ਉਹਦੀ ਝੂਠੀ ਹੁੰਦੀ ਲੋਕਾਂ ਨੇ ਨਾ ਦਿੱਤੀ ਹੁੰਦੀ ਜਾਂ ਕੰਪਲੇਨ ਕਿਸੇ ਵੀ ਤਰ੍ਹਾਂ ਫੇਕ ਹੁੰਦੀ ਤਾਂ ਫਿਰ ਮਹਿਕਮੇ ਨੇ ਉਹਦੀ ਤਾਂ ਕਾਰਵਾਈ ਨਹੀਂ ਕਰਨੀ। ਮਹਿਕਮੇ ਨੇ ਕਾਰਵਾਈ ਕੀਤੀ ਇਹਦਾ ਮਤਲਬ ਕੰਪਲੇਨ ਜੈਨੂਅਨ ਸੀ, ਲੋਕ ਸਹੀ ਉਹਨੂੰ ਕਹਿੰਦੇ ਸੀ ਕਿ ਮਤਲਬ ਉਹਦੇ 'ਤੇ ਸਹੀ ਐਲੀਗੇਸ਼ਨ ਲਾਉਂਦੇ ਸੀ, ਐਲੀਗੇਸ਼ਨ ਪ੍ਰੂਵਡ ਹੋਏ ਨੇ ਮਹਿਕਮੇ ਵੱਲੋਂ, ਅਤੇ ਮਹਿਕਮੇ ਵੱਲੋਂ ਉਹਨੂੰ ਕੱਲ੍ਹ ਸਸਪੈਂਡ ਕਰ ਦਿੱਤਾ ਗਿਆ। ਇਹ ਖਜ਼ਾਨਾ ਵਾਲਾ ਗੇਟ ਹੈ ਮੇਰੇ ਖਿਆਲ, ਉਹਦੀ ਮੈਂ ਵੀਡੀਓ ਇੱਕ ਦੇਖੀ, ਉਹਦੇ 'ਚ ਉਹ ਖੁਦ ਕਹਿ ਰਿਹਾ ਕਿ ਮੈਂ 65 ਸਾਲ ਤੋਂ ਡਿਪੂ ਚਲਾ ਰਿਹਾ,
ਕੰਪਲੇਨ ਤੋਂ ਕਾਫੀ ਦੇਰ ਤੋਂ ਹੀ ਲੋਕਾਂ ਨੂੰ, ਪਰ ਉਹਨਾਂ ਦੇ ਨਾਲ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਉਹਨਾਂ ਦਾ ਸਾਥ ਦੇ ਕੇ ਉਹਨਾਂ ਨਾਲ ਮੋਢੇ ਨਾਲ ਮੋਢਾ ਖਲੋ ਕੇ ਉਹਦੇ ਡਿਪੂ ਨੂੰ ਸ਼ਿਕਾਇਤ ਕਰਤਾ ਵੱਲੋਂ ਉਹਨਾਂ ਦਾ ਸਾਥ ਦੇ ਕੇ ਮਤਲਬ ਉਹਨਾਂ ਤੇ ਕਾਰਵਾਈ ਕਰਵਾਉਣ ਵਾਲਾ ਇਹਨਾਂ ਨੂੰ ਬੰਦਾ ਨਹੀਂ ਮਿਲਿਆ। ਚਲੋ ਇਹਨਾਂ ਨੂੰ ਮੇਰੇ ਤੇ ਯਕੀਨ ਹੋਇਆ ਕਿ ਇਹ ਬੰਦਾ ਸਾਡੇ ਨਾਲ ਖਲੋਏਗਾ, ਸਾਡੀ ਹੈਲਪ ਕਰੇਗਾ। ਮੈਂ ਫਿਰ ਕਹਿਣਾ ਪਾਰਟੀ ਬਣੀ ਹੈ ਸਾਡੀ ਜਨਤਾ ਦੇ ਨਾਲ ਬਣੀ, ਸੁਪਰੀਮ ਪਾਵਰ ਜਨਤਾ ਹੈ। ਜਨਤਾ ਪਹਿਲੇ ਵੀ ਆਪਾਂ ਜਨਤਾ ਦੇ ਨਾਲ ਹਾਂ, ਹੁਣ ਵੀ ਜਨਤਾ ਦੇ ਨਾਲ ਹਾਂ ਅਤੇ ਅੱਗੋਂ ਵੀ ਨਾਲ ਰਹਿਣਾ। ਅਸੀਂ ਜਨਤਾ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਆਏ ਹਾਂ, ਇਹਨਾਂ ਨੂੰ ਵਧਾਉਣਾ ਨਹੀਂ। ਅਤੇ ਜਿਹੜਾ ਸਰਕਾਰੀ ਕੰਮਾਂ ਦੇ ਵਿੱਚ ਇੰਟਰਪ੍ਰੈਟ ਕਰੇਗਾ ਉਹਨੂੰ ਆਪਾਂ ਬਰਦਾਸ਼ਤ ਨਹੀਂ ਕਰਾਂਗੇ। ਭਾਜੀ ਇਨਕੁਆਇਰੀ 'ਚ ਕੁਛ ਕਲੀਅਰ ਨਹੀਂ ਕੀਤਾ, ਇਨਕੁਆਇਰੀ ਹੋਈ ਕਿ ਬਿਆਨ ਹੋਏ, ਬਿਆਨ ਕੀ ਹੋਏ ਉਹ ਉਹਨੂੰ ਨਹੀਂ ਪਤਾ। ਅਤੇ ਜਦੋਂ ਇੱਧਰੋਂ ਵੀ ਪਬਲਿਕ ਨੇ ਬਿਆਨ ਦਿੱਤੇ ਜਿਨ੍ਹਾਂ ਨੇ ਕੰਪਲੇਨ ਕੀਤੀ ਸੀ, ਅਤੇ ਉਹਨਾਂ ਨੇ ਆਪਣੇ ਬਿਆਨ ਕਰਾਏ, ਇੱਧਰੋਂ ਪਬਲਿਕ ਨੇ ਆਪਣੇ ਬਿਆਨ ਕਰਾਏ, ਅਤੇ ਜੋ ਬਿਆਨ ਉਹਨਾਂ ਦੇ ਆਧਾਰ 'ਤੇ ਉਹਨਾਂ ਨੂੰ ਸਹੀ ਰਿਪੋਰਟ ਲੱਗੀ ਉਹਨਾਂ ਨੇ ਬਣਾ ਕੇ ਡਿਪੂ ਸਸਪੈਂਡ ਕਰਤਾ। ਕਣਕ ਭਾਜੀ ਮੈਂ ਮੰਨ ਲਿਆ ਕਿ ਪਿੱਛੋਂ ਥੋੜ੍ਹੀ ਆਉਂਦੀ ਹੋ ਸਕਦੀ ਹੈ, ਬਦਤਮੀਜ਼ੀ ਤਾਂ ਨਹੀਂ ਕੋਈ ਕਹਿੰਦਾ ਕਿ ਲੇਡੀਜ਼ ਨਾਲ ਮਤਬੀਜ਼ੀ ਕਰੋ, ਮਿਸਬਿਹੇਵ ਕਰੋ ਉਹਨਾਂ ਨੂੰ। ਕਈਆਂ ਨੂੰ ਇਹ ਕਹਿਣਾ ਕਿ ਤੁਸੀਂ ਆਪਣਾ ਆਧਾਰ ਕਾਰਡ ਤੁਹਾਡਾ ਅਪਡੇਟ ਹੋਣਾ ਲੈ ਜੀ, ਤੁਸੀਂ ਮਸ਼ੀਨ 'ਤੇ ਅੰਗੂਠਾ ਲਾ ਦਿਓ ਅਤੇ ਤੁਹਾਡਾ ਆਧਾਰ ਕਾਰਡ ਅਪਡੇਟ ਹੋ ਜਾਏਗਾ, ਅਗਲੀ ਵਾਰੀ ਤੁਹਾਨੂੰ ਕਣਕ ਮਿਲ ਜਾਏਗੀ। ਤੁਸੀਂ ਦੱਸੋ ਡਿਪੂ ਵਾਲੇ ਕਦੋਂ ਤੋਂ ਆਧਾਰ ਕਾਰਡ ਅਪਡੇਟ ਵਾਲੀ ਮਸ਼ੀਨ ਲਵਾਉਣ ਲੱਗ ਪਏ ਨੇ? ਉਹਦਾ ਸਿੱਧਾ ਮਤਲਬ ਹੋਇਆ ਕਿ ਇੱਕ ਵਾਰੀ ਮਸ਼ੀਨ 'ਤੇ ਅੰਗੂਠਾ ਲਵਾ ਲਿਆ, ਕਣਕ ਉਹਨਾਂ ਦੀ ਜ਼ਬਤ ਕਰ ਲਈ ਅਤੇ ਅਗਲੇ ਵਾਰੀ ਚਲੋ ਫਿਰ ਉਹਨਾਂ ਨੂੰ ਦੇ ਦਿੱਤੀ ਭਾਵੇਂ ਥੋੜ੍ਹੀ ਦੇ ਦਿਓ। ਅਤੇ ਸਭ ਤੋਂ ਪਹਿਲੇ ਓਮ ਪ੍ਰਕਾਸ਼ ਜਿਹੜਾ ਡਿਪੂ ਹੈ ਚਲਾਉਂਦਾ ਪਿਆ, ਇਹਦੇ ਵਿੱਚ ਤੁਸੀਂ ਦੇਖੋ ਓਮ ਪ੍ਰਕਾਸ਼ ਦੇ ਡਿਪੂ ਦੇ ਵਿੱਚੋਂ ਅੱਜ ਤੱਕ ਦੇ ਰਿਕਾਰਡ ਦੇ ਹਿਸਾਬ ਨਾਲ 3309 ਕਿਲੋ ਬੈਲੈਂਸ ਬਚਦਾ ਪਿਆ। ਇਹ 3309 ਕਿਲੋ ਮੈਂ ਜਗਵਿੰਦਰ ਸਿੰਘ ਇੰਸਪੈਕਟਰ ਨੂੰ ਵੀ ਪੁੱਛਣਾ ਚਾਹਾਂਗਾ ਕਿ ਅੱਜ ਤੋਂ ਅਗਰ ਇਹ ਕਾਰਡ ਦਾ ਕਰੰਟ ਬੈਲੈਂਸ ਇਹਨੇ ਜ਼ੀਰੋ ਕੀਤਾ ਤੇ ਮੈਂ ਜਗਵਿੰਦਰ ਸਿੰਘ ਤੇ ਵੀ ਕਾਰਵਾਈ ਕਰਵਾਵਾਂਗਾ। ਇਹ 3309 ਕਿਲੋ ਕਣਕ ਕਿੱਥੇ ਗਈ ਹੈ? ਜਿਹੜੀ ਓਮ ਪ੍ਰਕਾਸ਼ ਦਾ ਡਿਪੂ ਹੈ, ਸਪਲਾਈ ਇਹਦੀ ਮੋਨੂੰ ਕਰਦਾ, ਮਤਲਬ ਮੋਨੂੰ ਦਿੰਦਾ ਇਹਦੀ ਕਣਕ। ਫਿਰ ਤੁਸੀਂ ਦੇਖੋ ਇਹ ਇੱਕ ਹੋਰ ਡਿਪੂ ਹੈਗਾ ਵੈ, ਇਹ ਮਨੀਸ਼ ਕੁਮਾਰ ਮੋਨੂੰ ਦਾ ਡਿਪੂ ਹੈ, ਇਹਦਾ ਕਰੰਟ ਬੈਲੈਂਸ 240 ਕਿਲੋ ਬੋਲਦਾ ਪਿਆ, 240 ਕਿਲੋ ਕਣਕ ਅਤੇ 3309 ਕਿਲੋ ਕਣਕ। ਤੁਸੀਂ ਦੱਸੋ ਇਹ ਸਾਰੀਆਂ ਕਣਕਾਂ ਮੈਨੂੰ ਕਿੱਥੇ ਆ ਕਰੰਟ ਬੈਲੈਂਸ 'ਚ ਜੋ ਬੋਲ ਰਹੀਆਂ ਅੱਜ ਦਾ ਰਿਕਾਰਡ ਕਿਹੜਾ ਆ? ਨਾ ਇਹਦਾ ਜਵਾਬ ਇੰਸਪੈਕਟਰ ਕੋ ਹੋਗਾ। ਅਗਰ ਇਹਨਾਂ ਦਾ ਗੋਦਾਮ ਹੈ ਤਾਂ ਅੱਜ ਹੀ ਰਿਕਵਰ ਕਰਾਉਣ ਹੈ ਗੋਦਾਮ ਦੇ ਵਿੱਚੋਂ। ਫਿਰ ਇਹ ਕਣਕ ਦੀ ਸਪਲਾਈ ਆ ਮਨੀਸ਼ ਕੁਮਾਰ ਮੋਨੂੰ ਨੂੰ ਲੱਗੀ ਹੋਈ ਵਿਨੇ ਕੁਮਾਰ ਦੀ, ਇਹਦੇ 'ਚ ਦੇਖੋ ਮੋਰ ਦੈਨ 1500 ਕਿਲੋ ਕਣਕ ਇਹਦਾ ਕਰੰਟ ਬੈਲੈਂਸ ਅੱਜ ਦੇ ਹਿਸਾਬ ਨਾਲ ਬੋਲਦਾ ਪਿਆ। ਇਹ ਕਣਕਾਂ ਕਿੱਥੇ ਗਈਆਂ? ਇਹ ਇੰਸਪੈਕਟਰ ਵੀ ਮੈਨੂੰ ਲੱਗਦਾ ਇਹਦੇ ਨਾਲ ਰਲਿਆ ਆ, ਇੰਸਪੈਕਟਰ ਦੀ ਵੀ ਕਾਰਵਾਈ ਹੋਏਗੀ, ਇਹਦੀ ਵੀ ਇਨਕੁਆਇਰੀ ਪਾਵਾਂਗੇ ਇੰਸਪੈਕਟਰ ਦੀ। ਕਿਉਂਕਿ ਲੋਕੀ ਜਿਹੜੇ ਇਹਨਾਂ ਦੇ ਖਿਲਾਫ਼ ਆਵਾਜ਼ ਚੁੱਕਦੇ ਨੇ, ਥੋੜ੍ਹੀ ਬਹੁਤੀ ਆਵਾਜ਼ ਚੁੱਕਦੇ ਨੇ, ਉਹਨਾਂ ਨੂੰ ਇਹ ਕਹਿ ਦਿੰਦੇ ਨੇ ਤੁਹਾਡਾ ਕਾਰਡ ਕੱਢ ਦਿੱਤਾ ਜਾਏਗਾ। ਜਦੋਂ ਸਰਕਾਰ ਨੇ ਪਿੱਛੋਂ ਕਹਿਤਾ ਕਿ ਕਾਰਡ ਕਿਸੇ ਦਾ ਕੱਟਿਆ ਨਹੀਂ ਜਾਣਾ ਚਾਹੀਦਾ, ਕਾਰਡ ਹੀ ਬਹਾਲ ਕਰਾਤੇ ਆ, ਸਗੋਂ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੇ ਕਾਰਡ ਹੀ ਹੋਰ ਬਣਵਾਉਣੇ ਨੇ। ਇੰਸਪੈਕਟਰ ਦੀ ਆਈ ਡੀ ਤੋਂ ਕਿਸੇ ਡਿਪੂ ਹੋਲਡਰ ਦੇ ਕਹਿਣ 'ਤੇ ਕਾਰਡ ਕੱਟਿਆ ਗਿਆ ਅਤੇ ਇੰਸਪੈਕਟਰ 'ਤੇ ਵੀ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਏਗੀ। ਮੇਰੀ ਵਾਰਡ 'ਚ ਕਿਸੇ ਦਾ ਕਾਰਡ ਕੱਟਿਆ ਨਹੀਂ ਜਾਣਾ ਚਾਹੀਦਾ ਗਰੀਬ ਬੰਦੇ ਦਾ, ਕੋਈ ਗਰੀਬ ਬੰਦੇ ਦਾ ਨਹੀਂ ਬਣਿਆ ਤੇ ਉਹਦੇ ਕਾਰਡ ਬਣਵਾ ਦਿਓ, ਇਹ ਹੈਲਪ ਕਰਦੇ ਇੰਸਪੈਕਟਰ। ਜੇ ਇੰਸਪੈਕਟਰ ਨੇ ਡਿਪੂ ਹੋਲਡਰ ਨਾਲ ਮਿਲ ਕੇ ਕਿਸੇ ਨਾਲ ਵੀ ਇਹ ਕੁਛ ਕੀਤਾ ਤੇ ਉਹਨੂੰ ਮੈਂ ਮਾਫ਼ ਨਹੀਂ ਕਰਨਾ ਤੇ ਉਹਨੂੰ ਮੈਂ ਹਾਈਕੋਰਟ ਤੱਕ ਘਸੀਟਣਾ, ਉਹਨੂੰ ਕਾਨੂੰਨੀ ਕਾਰਵਾਈ ਕਰਵਾਵਾਂਗਾ, ਉਹਨੂੰ ਛੱਡਾਂਗਾ ਨਹੀਂ। ਅੱਜ ਵੀ ਜਨਤਾ ਦੇ ਨਾਲ ਆ ਤੇ ਅੱਗੋਂ ਵੀ ਰਹਿਣਾ ਜੀ। ਇੰਸਪੈਕਟਰ ਜਗਵਿੰਦਰ ਸਿੰਘ ਹੈ ਜੀ, ਸਾਰੇ ਸਾਡੇ ਵਾਰਡ ਵਾਲਿਆਂ ਨੂੰ ਉੱਤੋਂ ਪ੍ਰੋਬਲਮ ਹੈ ਤੇ ਮੇ ਵੀ ਮੇਰੇ ਖਿਆਲ ਦੀ ਮੰਡੇ ਜਿਹੜੀ ਉਹਦੀ ਟਰਾਂਸਫਰ ਹੋ ਜਾਣੀ ਹੈ, ਤੇ ਚਲੋ ਟਰਾਂਸਫਰ ਹੋ ਵੀ ਜਾਏਗੀ ਪਰ ਜੋ ਪਿਛਲੇ ਰਿਕਾਰਡ ਦੇ ਹਿਸਾਬ ਨਾਲ ਹਿਸਾਬ ਆਪਾਂ ਉਹਦੇ ਕੋਲ ਮੰਗਾਂਗੇ ਉਹਨੂੰ ਇਸ ਹਿਸਾਬ ਨੂੰ ਦੇਣਾ ਪਏਗਾ।
ਤੇ ਮੈਂ ਫੇਰ ਕਹਿਣਾ ਅਗਰ ਕਿਸੇ ਡਿਪੂ ਹੋਲਡਰ ਦੇ ਕਹਿਣ ਤੇ ਇੰਸਪੈਕਟਰ ਦੀ ਆਈ ਡੀ ਤੋਂ ਕਾਰਡ ਕੱਟਿਆ ਗਿਆ, ਇੰਸਪੈਕਟਰ ਨੂੰ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਮੇਰੀ ਵਾਰਡ 'ਚ ਕਿਸੇ ਗਰੀਬ ਬੰਦੇ ਦਾ ਕਾਰਡ ਕੱਟਿਆ ਗਿਆ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਹੜੇ ਗਰੀਬ ਲੋਕਾਂ ਦੇ ਕਾਰਡ ਬਣਨ ਵਾਲੇ ਨੇ ਨਵੇਂ, ਉਹਨਾਂ ਦੇ ਬਣਾਓ। ਜਿਨ੍ਹਾਂ ਦੇ ਕਾਰਡ ਕੱਟੇ ਗਏ ਸਰਕਾਰ ਨੇ ਕਹਿਤਾ ਬਹਾਲ ਕਰੋ, ਉਹਨਾਂ ਦੇ ਬਹਾਲ ਕਰੋ। ਅੰਮ੍ਰਿਤਸਰ ਕੇ ਸਦਰ ਪੁਲਿਸ ਸਟੇਸ਼ਨ ਸੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਹਾਂ ਰੁਪਿੰਦਰ ਕੌਰ ਨਾਮਕ ਇੱਕ ਵਿਧਵਾ ਨੇ ਆਪਣੇ ਮਕਾਨ ਮਾਲਿਕ ਰਾਜਾ, ਜੋ ਕਿ ਇੱਕ ਪੁਲਿਸ ਅਧਿਕਾਰੀ ਹੈ, ਪਰ ਉਸਕਾ ਸਮਾਨ ਚੋਰੀ ਕਰਨੇ ਕਾ ਆਰੋਪ ਲਗਾਤੇ ਹੋਏ ਪੁਲਿਸ ਮੇਂ ਸ਼ਿਕਾਇਤ ਦਰਜ ਕਰਵਾਈ ਹੈ। ਵਹੀਂ ਪੀੜਿਤਾ ਨੇ ਪੁਲਿਸ ਪਰ ਉਚਿਤ ਕਾਰਵਾਈ ਨਹੀਂ ਕਰਨੇ ਕਾ ਆਰੋਪ ਵੀ ਲਗਾਇਆ ਹੈ। ਤੋ ਵਹੀਂ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੱਤੀ ਹੋਈ ਸਮਾਜ ਸੇਵਕ ਸ਼ਕਤੀ ਔਰ ਪੀੜਿਤ ਵਿਧਵਾ ਮਹਿਲਾ ਰੁਪਿੰਦਰ ਕੌਰ ਨੇ ਬਤਾਇਆ ਕਿ ਵੇ ਆਪਣੀ ਪਤੀ ਕੀ ਮੌਤ ਕੇ ਬਾਅਦ ਲੋਕੋ ਕੇ ਬਰਤਨ ਔਰ ਘਰੋਂ ਮੇਂ ਕਾਮ ਕਰਤੀ ਹੈ ਔਰ ਪੁਲਿਸ ਅਧਿਕਾਰੀ ਰਾਜਾ ਕੇ ਘਰ ਪੇ ਕਿਰਾਏ ਪਰ ਰਹਤੀ ਹੈ। ਲੇਕਿਨ ਗਤ ਦਿਨੋਂ ਉਸਕੇ ਬਠਿੰਡਾ ਜਾਣੇ ਕੇ ਬਾਅਦ ਪੀਛੇ ਸੇ ਮਕਾਨ ਮਾਲਿਕ ਨੇ ਉਸਕੇ ਕਮਰੇ ਕਾ ਤਾਲਾ ਤੋੜਕਰ ਉਸਕੇ ਸਾਰੇ ਸਮਾਨ ਕੋ ਤਹਿਸ ਨਹਿਸ ਕਰ ਦਿਆ ਔਰ ਉਸਕੇ ਕਮਰੇ ਪਰ ਕਬਜ਼ਾ ਕਰ ਲਿਆ। ਵਹੀਂ ਪੀੜਿਤਾ ਨੇ ਬਤਾਇਆ ਕਿ ਮਕਾਨ ਮਾਲਿਕ ਪੁਲਿਸ ਅਧਿਕਾਰੀ ਹੋਣੇ ਕੇ ਕਾਰਨ ਪੁਲਿਸ ਮੇਂ ਉਸਕੀ ਕੋਈ ਸੁਣਵਾਈ ਨਹੀਂ ਹੋ ਰਹੀ, ਜਿਸ ਕਾਰਨ ਉਸਨੇ ਮੀਡੀਆ ਕੇ ਸਮਕਸ਼ ਨਿਆਇ ਕੀ ਗੁਹਾਰ ਲਗਾਈ ਹੈ ਔਰ ਇਹ ਮਾਮਲਾ ਪੰਜਾਬ ਕੇ ਮੁੱਖ ਮੰਤਰੀ ਕੇ ਧਿਆਨ ਮੇਂ ਲਾਨੇ ਕੀ ਮੰਗ ਵੀ ਕੀ ਹੈ। ਵਹੀਂ ਪੀੜਿਤਾ ਨੇ ਬਤਾਇਆ ਕਿ ਵੇ ਹਰ ਮਹੀਨੇ ਗੂਗਲ ਪੇ ਕੇ ਮਾਧਿਅਮ ਸੇ ਆਪਣਾ ਕਿਰਾਇਆ ਦੇ ਰਹੀ ਹੈ, ਲੇਕਿਨ ਫਿਰ ਵੀ ਮਕਾਨ ਮਾਲਿਕ ਨੇ ਉਸਕਾ ਸਾਰਾ ਸਮਾਨ ਤਹਿਸ ਨਹਿਸ ਕਰ ਉਸਕੇ ਕਮਰੇ ਪਰ ਕਬਜ਼ਾ ਕਰ ਲਿਆ, ਜੋ ਕਿ ਸਰਾਸਰ ਧੱਕੇਸ਼ਾਹੀ ਹੈ। ਵਹੀਂ ਪੁਲਿਸ ਅਧਿਕਾਰੀਓਂ ਨੇ ਬਤਾਇਆ ਕਿ ਉਨਕੇ ਪਾਸ ਰੁਪਿੰਦਰ ਕੌਰ ਨੇ ਸ਼ਿਕਾਇਤ ਦਰਜ ਕਰਵਾਈ ਹੈ ਔਰ ਵੇ ਮਾਮਲੇ ਕੀ ਜਾਂਚ ਕਰ ਰਹੀ ਹੈ। ਜੋ ਵੀ ਦੋਸ਼ੀ ਪਾਇਆ ਗਿਆ ਉਸਕੇ ਖਿਲਾਫ ਬਣਤੀ ਕਾਰਵਾਈ ਕੀ ਜਾਏਗੀ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਮੇਰਾ ਨਾਂ ਰੁਪਿੰਦਰ ਕੌਰ ਆ, ਮੈਂ ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਹਾਂ। ਮੈਂ ਇੱਥੇ ਰਹਿਸ਼ ਕੀਤੀ ਅੰਮ੍ਰਿਤਸਰ 'ਚ, ਮੈਂ ਅੰਮ੍ਰਿਤਸਰ 'ਚ ਰਹਿਸ਼ ਕੀਤੀ ਆ। ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ। ਕਿੰਨੀ ਦੇਰ ਹੋ ਗਈ ਤੁਹਾਨੂੰ? ਮੈਨੂੰ ਇੱਥੇ ਅੰਮ੍ਰਿਤਸਰ 'ਚ ਰਹਿੰਦਿਆਂ ਨੂੰ ਮੈਨੂੰ ਘੱਟ ਤੋਂ ਘੱਟ 15 ਸਾਲ ਹੋ ਗਏ ਨੇ। 15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ 'ਤੇ ਲਾਏ ਸੀ, ਆਪ ਵੀ ਲੱਗੀ ਸੀ। ਮੈਂ ਲੋਕਾਂ ਦੇ ਭਾਂਡੇ ਮਾਂਜੇ ਆ, ਲੋਕਾਂ ਦਾ ਮੈਂ ਫਲੱਸ਼ਾਂ ਸਾਫ ਕੀਤੀਆਂ ਨੇ, ਕੱਪੜੇ ਧੋਤੇ ਆ, ਮਿਹਨਤ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ। ਮੈਂ ਪਹਿਲਾਂ ਰੈਂਟ 'ਤੇ ਕਿਤੇ ਹੋਰ ਰਹਿੰਦੀ ਸੀ, ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਸੀ ਅਤੇ ਉੱਥੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਰੱਖ ਲਿਆ, ਰਾਜੇ ਕੇ ਘਰ ਰੱਖ ਲਿਆ, ਸਤਨਾਮ ਸਿੰਘ ਡਾਕਟਰ ਦੇ ਘਰ। ਉਹਨਾਂ ਘਰ ਤੁਸੀਂ ਕੰਮ ਰਹਿੰਦੇ ਸੀ? ਉਹਨਾਂ ਦੇ ਘਰ, ਉਹਨਾਂ ਦੇ ਘਰ ਮੈਂ ਸਮਾਨ ਰੱਖਿਆ, ਮੈਂ ਰਹਿੰਦੀ ਸੀ। ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੁਰ ਗਈ, ਮੇਰਾ ਮੁੰਡਾ ਜਿਹੜਾ ਮਾੜੀ ਸੈਟੀ 'ਚ ਬਹਿ ਗਿਆ ਸੀ, ਮੈਂ ਉੱਥੋਂ ਬਠਿੰਡੇ ਤੁਰ ਗਈ। ਇਹਨਾਂ ਨੂੰ ਮੈਂ ਕਿਰਾਇਆ ਮਹੀਨੇ ਬਾਅਦ ਰੈਂਟ 2000 ਰੁਪਈਆ ਮੈਂ ਪਾਉਂਦੀ ਸੀ। ਇਹਨਾਂ ਨੇ ਮੇਰਾ ਰੈਂਟ ਕੇਵਲ ਜਮ੍ਹਾਂ ਹੋ ਜਾਣਾ, ਕੇਵਲ ਕੋਈ ਘਰ 'ਚ ਮੁਸ਼ਕਲ ਆ ਜਾਣੀ ਅਤੇ ਮੇਰੇ ਬੇਟੇ ਨੇ ਦਿੱਲੀਓਂ ਕਿਰਾਇਆ ਇਹਨਾਂ ਨੂੰ ਪਾਉਣਾ। ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ, ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ। ਉਹਦੇ ਤੋਂ ਬਾਅਦ ਮੁੜ ਕੇ ਮੇਰਾ ਕਿਰਾਇਆ ਜੁੜ ਗਿਆ, 2 ਮਹੀਨਿਆਂ ਦਾ, 3 ਮਹੀਨਿਆਂ ਦਾ ਮੇਰਾ ਕਿਰਾਇਆ ਮੇਰੇ ਬੇਟੇ ਨੇ ਪਾਇਆ ਵਾ, ਉਹ ਸਾਡੇ ਕੋਲ ਸਾਰੇ ਸਬੂਤ ਪਏ ਨੇ। ਉਹ ਤੋਂ ਬਾਅਦ ਜਿਹੜਾ ਮੈਂ ਕਿਰਾਇਆ ਦਿੱਤਾ ਵਾ, 2 ਮਹੀਨਿਆਂ ਦਾ ਕਿਰਾਇਆ ਮੇਰਾ ਦੇਣ ਵਾਲਾ ਸੀ, ਇਹਨਾਂ ਨੇ ਮੈਨੂੰ ਫੋਨ ਲਾਇਆ ਵਾ 5ਵੇਂ ਮਹੀਨੇ ਦੀ 3 ਤਰੀਕ ਨੇ ਮੈਨੂੰ ਫੋਨ ਲਾਇਆ ਵੀ ਮਨਜੀਤ ਚਾਹੇ ਤਾਂ ਸਾਨੂੰ ਰੁਪਿੰਦਰ ਕਿਰਾਇਆ ਦੇ, ਨਹੀਂ ਤਾਂ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਰੱਖ ਦਿੰਦੇ ਹਾਂ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮਾਲਕ ਮਕਾਨ ਇੱਦਾਂ ਹੀ ਕਰਦੇ ਹੁੰਦੇ ਆ, ਐਡੇ ਸਾਰੀ ਸਮਾਨ ਕਿਹੜਾ ਕੱਢ ਦੇਣਗੇ। ਮੈਂ ਇਹਨਾਂ ਨੂੰ ਕਿਹਾ ਤੇਰੀ ਮੰਮਾ ਨਾਲ ਗੱਲ ਹੋਈ ਆ, ਮੈਂ ਕਿਹਾ ਦੀਦੀ ਮੇਰਾ ਸਮਾਨ ਨਾ ਕੱਢਿਓ, ਤੁਸੀਂ ਇੱਦਾਂ ਕਰੋ ਮੇਰਾ 13,000 ਦਾ ਕੂਲਰ ਆ, ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ 'ਤੇ ਰੱਖ ਲਿਓ, ਮੈਂ ਜਦੋਂ ਆਊਂਗੀ ਇਸ 6ਵੇਂ ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ। 6ਵਾਂ ਮਹੀਨਾ ਇਹਨਾਂ ਮੈਨੂੰ ਪੈਣ ਨਹੀਂ ਦਿੱਤਾ, ਇਹਨਾਂ ਮੇਰਾ ਸਮਾਨ ਕੱਢ ਕੇ ਸਰ ਵੇਚ ਦਿੱਤਾ ਹੋਇਆ ਵਾ। ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਜਿਹੜੇ? ਹਾਂਜੀ ਮੇਰੇ ਕੋਲ ਹੈਗੇ ਨੇ। ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਦੇ ਤੁਸੀਂ? ਹਾਂਜੀ ਮੈਂ ਕੀਤੀ, ਮੇਰੀ ਸੁਣਾਈ ਨਹੀਂ ਹੋਣ ਲਈ। ਮੈਂ ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੈਂ ਮੰਗ ਇਹ ਕਰਦੀ ਹਾਂ ਮੈਨੂੰ ਇਨਸਾਫ ਮਿਲਾ ਜਾਵੇ। ਮੈਂ ਵਿਧਵਾ ਜਨਾਨੀ ਹਾਂ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਮੈਂ ਮਿਹਨਤ ਮਜ਼ੂਰੀ ਨਾਲ ਸਮਾਨ ਬਣਾਇਆ ਵਾਂ, ਧੱਕੇ ਖਾ ਖਾ ਕੇ ਮਿਹਨਤ ਮਜ਼ੂਰੀ ਕਰਕੇ ਬੱਚਿਆਂ ਦਾ ਪੇਟ ਕੱਟ। ਦਰਖਾਸਤਾਂ ਕਿੱਥੇ ਕਿੱਥੇ ਪਾਈਆਂ? ਮੈਂ ਦਰਖਾਸਤਾਂ ਸਾਰਿਆਂ ਨੂੰ ਕਮਿਸ਼ਨਰਾਂ ਨੂੰ ਪਾਈਆਂ ਵਾਂ, ਸਿੰਘ ਸਾਹਿਬ ਜੀ ਨੂੰ ਪਾਈਆਂ ਨੇ। ਮੈਨੂੰ ਪਤਾ ਸਿੰਘ ਸਾਹਿਬ ਜੀ ਗਰੀਬਾਂ ਦੀ ਮਦਦ ਕਰਦੇ ਨੇ। ਮੇਰੀ ਉਹਨਾਂ ਗਾੜੀ ਹੱਥ ਜੋੜ ਕੇ ਦਰਖਾਸਤ ਆ ਵੀ ਮੇਰੀ ਮਦਦ ਗਰੀਬਣੀ ਦੀ ਕੀਤੀ ਜਾਵੇ। ਧੋਖਾ ਕੀਤਾ ਜੀ ਮੇਰੇ ਨਾਲ? ਧੋਖੇਬਾਜ਼ੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ। ਉਹਨਾਂ ਦੇ ਘਰ ਗਏ ਹੋ? ਮੈਂ ਕੱਲ੍ਹ ਉਹਨਾਂ ਦੇ ਘਰ ਗਈ ਹਾਂ, ਮੈਨੂੰ 19 ਤਰੀਕ 'ਤੇ ਪਤਾ ਲੱਗਦਾ ਵਾ। ਮੈਂ ਉਹਨਾਂ ਦੇ ਘਰ ਗਈ ਹਾਂ, ਮੈਂ ਘਰ ਜਾ ਕੇ ਗਲ 'ਚ ਚੁੰਨੀ ਲਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ, ਮੈਂ ਗਰੀਬਣੀ ਹਾਂ, ਮੈਂ ਵਿਧਵਾ ਜਨਾਨੀ ਹਾਂ, ਮੇਰਾ ਸਮਾਨ ਮੈਨੂੰ ਦਿੱਤਾ ਜਾਏ। ਉਹ ਗਾੜੀਆਂ ਮੇਰੇ ਨੂੰਹ ਸੱਸ ਮੇਰੇ ਗਲ ਪੈਂਦੀਆਂ ਨੇ, ਮੈਨੂੰ ਕਹਿੰਦੀਆਂ ਕਿਹੜੀ ਆ ਤੇਰਾ ਸਮਾਨ ਇੱਥੇ, ਤੇਰਾ ਕੋਈ ਸਮਾਨ ਨਹੀਂ, ਅਸੀਂ ਸਾਰਾ ਵੇਚ ਦਿੱਤਾ। ਤੈਨੂੰ 6 ਮਹੀਨਿਆਂ ਬਾਅਦ ਚੇਤਾ ਆ ਗਿਆ? ਮੈਂ ਕਿਹਾ 6 ਮਹੀਨੇ ਤਾਂ ਮੈਨੂੰ ਪਏ ਨਹੀਂ ਤੁਹਾਡੇ ਨਾਲ, ਤਾਂ ਮੇਰੇ 5ਵੇਂ ਮਹੀਨੇ ਦੀ 3 ਤਰੀਕ 'ਤੇ ਮੇਰੀ ਗੱਲ ਹੋਈ ਆ। ਸਰ ਉਹ ਸਾਰਾ ਕੁਝ ਮੁੱਕਰਦੇ ਜਾਂਦੇ ਆ, ਮੈਨੂੰ ਇਨਸਾਫ ਚਾਹੀਦਾ, ਨਹੀਂ ਤਾਂ ਮੈਂ ਆਪਣੇ ਆਪ ਨੂੰ ਖਤਮ ਕਰਾਂਗੀ। ਮੇਰੇ ਥਾਣੇ ਦੇ ਵਿੱਚ ਮੁਲਾਜ਼ਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨ ਦੇ। ਕਿਹੜੇ ਥਾਣੇ 'ਤੇ ਕੰਪਲੇਂਟਾਂ ਦਿੱਤੀਆਂ? ਮੈਂ ਸਦਰ ਥਾਣੇ 'ਚ ਕੰਪਲੇਂਟ ਦਿੱਤੀ ਆ, ਮੇਰੀ ਕੋਈ ਸੁਣਾਈ ਨਹੀਂ ਹੋਈ। ਉਲਟ ਮੈਨੂੰ ਰਾਮ ਮੁਨਸ਼ੀ ਆ, ਥਾਣੇਦਾਰ ਕੁਛ ਵੀ ਆ, ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ, ਮੇਰਾ ਕਿਹੜਾ ਤੇਰਾ ਸਮਾਨ ਆ, ਜੇ ਤੇਰ੾ ਕੋਈ ਇੰਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ? ਕੀ ਸਮੇਂ ਦੇ ਪਹੁੰਚ ਵਾਲੇ ਦੀ ਸੁਣਵਾਈ ਹੁੰਦੀ? ਜਿਹੜਾ ਮਾੜੇ ਬੰਦੇ ਦੀ ਸੁਣਵਾਈ? ਮੇਰੀ ਮਾੜੀ ਦੀ ਰੰਡੀ ਜਨਾਨੀ ਦੀ ਮੇਰੀ ਸੁਣਾਈ ਨਹੀਂ ਹੋਣ ਰਹੀ। ਜੇ ਇਹਨਾਂ ਨੇ ਮੈਨੂੰ ਨਾ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨਾਲ, ਤਾਂ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗੀ। ਮੈਂ ਸ਼ਕਤੀ ਕਲਿਆਣ ਜੀ, ਸਮਾਜ ਦਾ ਸੇਵਾਦਾਰ ਹਾਂ ਜੀ, ਅਤੇ ਵਾਰਡ ਨੰਬਰ 12 ਤੋਂ ਮੇਰੇ ਕੋਲ ਇੱਕ ਮੇਰੀ ਭੈਣ ਆਈ ਆ, ਮੇਰਾ ਪਰਿਵਾਰ, ਕਿ ਜਿੰਨਾ ਕਿ ਕਿਰਾਏ 'ਤੇ ਰਹਿ ਰਹੀ ਸੀਗੀ ਸਾਡੀ ਭੈਣ ਕਿਸੇ ਦੇ ਘਰ, ਕੋਈ ਆਪਣੇ ਮੁਲਾਜ਼ਮ ਸਾਹਿਬ ਆ ਪੰਜਾਬ ਪੁਲਿਸ ਦੇ ਵਿੱਚ, ਰਾਜਾ ਜੀ ਉਹਨਾਂ ਦਾ ਨਾਮ ਆ, ਅਤੇ ਉਹਨਾਂ ਦੇ ਘਰ ਭੈਣ ਵਿਚਾਰੀ ਕਿਰਾਏ 'ਤੇ ਰਹਿੰਦੀ ਪਈ ਸੀਗੀ, ਅਤੇ ਆਪਣੇ ਨਿੱਜੀ ਕੰਮਾਂ ਦੇ ਲਈ ਭੈਣ ਕਿਤੇ ਚਲ ਗਈ ਸੀ 1-2 ਦਿਨ ਦੇ ਬਾਹਰ ਚਲ ਗਈ ਥੋੜ੍ਹੇ ਦਿਨਾਂ ਲਈ, ਅਤੇ ਉਹਨਾਂ ਨੂੰ ਜਿਹੜਾ ਕਿਰਾਇਆ ਵਾ ਉਹਨਾਂ ਨੂੰ ਗੂਗਲ ਪੇ ਕੀਤਾ ਵਾ, ਉਹਨਾਂ ਦੀ ਬਹੂ ਨੂੰ ਕਿਰਾਇਆ ਜਿਹੜਾ ਵਾ ਗੂਗਲ ਪੇ ਕੀਤਾ ਵਾ, ਮਨਜੀਤ ਕੌਰ ਜੀ ਨੂੰ, ਮਨਦੀਪ ਕੌਰ ਜੀ ਨੂੰ ਉਹਨਾਂ ਨੇ ਜਿਹੜਾ ਕਿਰਾਇਆ ਵਾ ਉਹ ਗੂਗਲ ਪੇ ਕੀਤਾ ਵਾ। ਪਰ ਕਿਰਾਇਆ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਆਪਣਾ ਨਿੱਜੀ ਕੰਮ ਪਿਆ ਗਿਆ ਵਾ, ਉਹ ਆਪਣੇ ਪਿੰਡ ਗਏ ਨੇ, ਅਤੇ ਉਹਨਾਂ ਨੇ ਜਿੰਨਾ ਵੀ ਇਹਦਾ ਸਮਾਨ ਬਣਦਾ ਸੀ ਵਿਚਾਰੀ ਭੈਣ ਦਾ, ਇਹਦਾ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਸਾਰਾ ਸਮਾਨ ਇਹਦਾ ਵੇਚਤਾ ਵਾ। ਇਹ ਗਲਤ ਗੱਲ ਆ, ਉਹ ਵਿਚਾਰੇ ਗਰੀਬ ਪਰਿਵਾਰ ਆ ਜਿਹਨੇ ਮਿਹਨਤ ਕਰਕੇ ਉਹ ਘਰਾਂ 'ਚ ਕੰਮ ਕਰਦੀ ਆ ਵਿਚਾਰੀ ਭੈਣ, ਹੈ ਨਾ, ਅਤੇ ਉਹਨਾਂ ਦੇ ਹਸਬੈਂਡ ਵੀ ਨਹੀਂ ਹੈਗੇ, ਪਤੀ ਵੀ ਨਹੀਂ ਹੈਗੇ, ਅਤੇ ਬੱਚੇ ਵੀ ਇਹਨਾਂ ਦੇ ਬਾਹਰ ਆ, ਅਤੇ ਜਿਹੜੀ ਵਿਚਾਰੀ ਮਤਲਬ ਘਰਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲਦੀ ਸੀਗੀ, ਪਰ ਕਿਸੇ ਦੇ ਜਿਹੜੇ ਰਾਜਾ ਜੀ ਹੈਗੇ ਨੇ ਉਹ ਪੰਜਾਬ ਪੁਲਿਸ ਦੇ ਆਪਣੇ ਮੁਲਾਜ਼ਮ ਆ, ਅਤੇ ਇਹਨਾਂ ਨੇ ਕੀ ਕੀਤਾ ਵਾ, ਉਹਨਾਂ ਨੂੰ ਫੋਨ ਕੀਤਾ ਕਿ ਜੀ ਮੈਂ ਤੁਹਾਨੂੰ ਕਿਰਾਇਆ ਵੀ ਪੇ ਕਰਤਾ, ਇਹਨਾਂ ਨੇ ਕਿਰਾਇਆ ਵੀ ਪੇ ਕਰਤਾ ਵਾ, ਪਰ ਕੀ ਹੋਇਆ ਉਹਨਾਂ ਨੇ ਇਹਦਾ ਜਿੰਨਾ ਸਮਾਨ ਸੀਗਾ ਉਹ ਸਾਰਾ ਵੇਚਤਾ। ਅਤੇ ਦੇਖੋ ਜਿਹੜਾ ਗਰੀਬ ਆਦਮੀ ਆ ਉਹਦੇ ਕਿੱਡੇ ਬੁਰੇ ਹਾਲਾਤ ਆ, ਮਕਾਨ ਬਣਾ ਲਗਿਆ, ਘਰ ਬਣਾ ਲਗਿਆ, ਬੰਦੇ ਦਾ ਜੀਵਨ ਲੱਗ ਜਾਂਦਾ ਵਾ ਜੀ। ਇਨਸਾਨ ਨਾ ਮਿਲੇ, ਇਨਸਾਫ ਨਾ ਮਿਲਿਆ ਤਾਂ ਆਪਾਂ ਕੋਈ ਨਾ ਕੋਈ ਕਾਰਵਾਈ ਤਾਂ ਫਿਰ ਕਰਾਂਗੇ ਜੀ ਕੋਈ ਨਾ ਕੋਈ। ਮਾੜੇ ਬੰਦੇ ਦੀ ਸੁਣਵਾਈ ਨਹੀਂ, ਉੱਚੇ ਬੰਦੇ ਦੀ ਸੁਣਵਾਈ ਹੁੰਦੀ? ਦੇਖੋ ਜੀ, ਪਹਿਲੇ ਤਾਂ ਜਿਹੜੀ ਪੰਜਾਬ ਦੇ ਅੰਦਰ ਸਰਕਾਰ ਆਈ ਪਈ ਆ, ਇਹਦਾ ਮਤਲਬ ਕਿਸੇ ਉੱਤੇ ਵੀ ਕੰਟਰੋਲ ਨਹੀਂ ਆ, ਕੋਈ ਲਾਈਨ ਆਰਡਰ ਮੇਨਟੇਨ ਨਹੀਂ ਹੋ ਰਿਹਾ ਇਹਨਾਂ ਕੋਲੋਂ, ਕੋਈ ਕੰਮ ਨਹੀਂ ਹੋ ਰਿਹਾ, ਅਤੇ ਗਰੀਬਾਂ ਦੇ ਤਾਂ ਹੱਕ 'ਚ ਸਰਕਾਰ ਵੈਸੇ ਵੀ ਨਹੀਂ ਹੈਗੀ। ਪਰ ਜਿੱਦਾਂ ਸਾਡੀ ਭੈਣ ਆਈ ਆ ਸਾਡੇ ਕੋਲ, ਅਸੀਂ ਇਹਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਆਪਣੀ ਪਾਰਟੀ ਵੱਲੋਂ, ਆਪਣੇ ਸੰਗਠਨ ਵੱਲੋਂ ਆਪਾਂ ਇਹਨਾਂ ਦੀ ਪੂਰੀ ਮਦਦ ਕਰਾਂਗੇ, ਅਤੇ ਜੋ ਕੁਛ ਵੀ ਹੋਏਗਾ ਇਹਦਾ ਜਿੰਨਾ ਸਮਾਨ ਬਣਦਾ ਆਪਾਂ ਵਾਪਸ ਦਵਾਵਾਂਗੇ, ਅਤੇ ਜੇ ਉਹਨਾਂ ਨੇ ਨਾ ਸਮਾਨ ਦਿੱਤਾ ਵਾਪਸ ਤਾਂ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ, ਪਰਚਾ ਦਰਜ ਕਰਾਵਾਂਗੇ। ਮਾਮਲਾ ਜੀ ਰੁਪਿੰਦਰ ਜੀ, ਰੁਪਿੰਦਰ ਕੌਰ ਆ ਜਿਹੜੀ, ਇਹਨੇ ਕਿਰਾਏ 'ਤੇ ਮਕਾਨ ਲਿਆ ਸੀ, ਮਕਾਨ ਲੈ ਕੇ ਅਤੇ ਲੋਕ ਲਾ ਕੇ ਅਤੇ ਆਪ ਬਠਿੰਡੇ ਚਲੀ ਗਈ ਸੀ। ਇਹ 6 ਮਹੀਨੇ ਬਾਅਦ ਆਈ ਆ, ਆਣ ਕੇ ਤੇ ਇਹਨੇ ਇੱਕ ਮੈਨੂੰ ਦਰਖਾਸਤ ਦਿੱਤੀ ਸੀ, ਮੈਂ ਡਿਊਟੀ ਅਫਸਰ ਸੀ ਕੱਲ੍ਹ 20 ਤਰੀਕ ਨੂੰ, ਅਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਹਾਂ, ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਅਤੇ ਅਲਮਾਰੀ ਅਤੇ ਕੂਲਰ ਸੀ, ਅਤੇ ਦੋਨਾਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ, ਦੋਨਾਂ ਧਿਰਾਂ ਦੀ ਆਪਣਾ ਗੱਲਬਾਤਾਂ ਸੁਣੀਆਂ ਗਈਆਂ,
ਉਹਨਾਂ ਨੇ 3 ਦਿਨ ਦਾ ਰੁਪਿੰਦਰਜੀਤ ਕੌਰ ਨੇ ਫਿਰ ਗਾਂ ਅੱਗੇ ਟਾਈਮ ਲੈ ਲਿਆ ਵੀ ਉਹਨੂੰ ਸੋਚਣ ਦਾ ਟਾਈਮ ਦਿੱਤਾ ਜਾਵੇ। ਸਰ ਉਹ ਕਹਿੰਦੇ ਕੋਈ ਨਹੀਂ ਕਰਦੇ, ਪੁਲਿਸ ਵਾਲੇ ਸੁਣਵਾਈ ਨਹੀਂ ਕਰੀ। ਨਹੀਂ ਜੀ, ਉਹਨਾਂ ਨੇ ਕੱਲ੍ਹ ਦਰਖਾਸਤ ਦਿੱਤੀ ਆ ਅਤੇ ਅੱਜ ਦੋਨਾਂ ਤਰ੍ਹਾਂ ਟਾਈਮ ਦੇ ਕੇ ਤਾਂ ਅਸੀਂ ਬੁਲਾ ਗਿਆ ਅਤੇ ਦੋਨਾਂ ਤਰ੍ਹਾਂ ਦੀ ਆਪਣਾ ਗੱਲਬਾਤ ਸੁਣੀ ਗਈ ਅਤੇ ਬਹੁਤ ਵਾਰ ਵਿਅਕਤੀ ਵੀ ਹਾਜ਼ਰ ਹੋਏ ਸੀ, ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਸੀ। ਨਹੀਂ ਜੀ, ਮਸਲਾ ਨਾ ਹੱਲ ਹੋਣ ਵਾਲੀ ਕਿਹੜੀ ਗੱਲ ਹੈ, ਜੋ ਵੀ ਆਪਣਾ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ। ਤਾਲਾ ਦੇਖੋ ਜੀ, ਉਹ 6 ਮਹੀਨੇ ਹੋ ਚੱਲੇ ਸੀ ਕਮਰਾ ਕਿਰਾਏ 'ਤੇ ਲੈ ਕੇ ਅਤੇ ਅੰਦਰ ਆਪਣਾ ਸਮਾਨ ਰੱਖ ਕੇ ਅਤੇ ਚਲੇ ਗਈ ਸੀ ਕਿਤੇ ਅਤੇ ਆਉਂਦੇ ਨਹੀਂ ਸੀ ਅਤੇ ਉਹਨਾਂ ਨੇ ਸ਼ੱਕ ਦੇ ਆਧਾਰ 'ਤੇ ਹੀ ਕੰਮ ਹੋ ਸਕਦਾ ਤਾਲੇ ਨੂੰ ਤੋੜਿਆ ਵੀ। ਚਲੋ ਦਰਖਾਸਤ ਨਹੀਂ ਦਿੱਤੀ ਤਾਂ ਚਲੋ ਉਹਨਾਂ ਨੂੰ ਪੁੱਛ ਗਿੱਛ ਅਸੀਂ ਕਰ ਰਹੇ ਹਾਂ ਵੀ ਤੁਸੀਂ ਕਿਉਂ ਤਾਲਾ ਤੋੜਿਆ ਵਾ। ਉਹਦੀ ਮਾਤਾ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਿਆ ਜੀ ਪਰਮਜੀਤ ਕੌਰ ਨੂੰ, ਉਹ ਕਹਿੰਦੀ ਵੀ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ, ਪਹਿਲਾਂ ਟੁੱਟਾ ਸੀ। ਪਰ ਸਾਡੇ ਕੋਲ ਇੱਕ ਵੀਡੀਓ ਆਈ ਆ, ਵੀਡੀਓ ਦੇ ਵਿੱਚ ਬੇਟੇ ਨਾਲ ਗੱਲਬਾਤ ਹੋ ਰਹੀ ਆ ਅਤੇ ਬੇਟਾ ਕਹਿੰਦਾ ਜੀ ਆਪਣਾ 2000 ਰੁਪਇਆ ਸਾਨੂੰ ਦੇ ਦਿਓ, ਤੁਹਾਡਾ ਕਿਰਾਇਆ ਬਣਦਾ ਅਤੇ ਆਪਣਾ ਸਮਾਨ। ਚਲੋ ਜੋ ਵੀ ਉਹਨਾਂ ਦਾ ਲੈਣ ਦੇਣ ਕਿਰਾਇਆ ਅਤੇ ਇੱਕ ਦੂਜੇ ਦਾ ਲੈਣ ਦੇਣ ਜੋ ਵੀ ਹੈਗਾ ਬਣਦਾ ਉਹ ਦੇਣਾ ਬਣਦਾ ਜੀ। ਪੀਰੀ ਪੀਰੀ ਕੇ ਮਾਲਿਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੇ ਪਾਵਨ ਪ੍ਰਕਾਸ਼ ਪਰਵ ਕੇ ਮੌਕੇ ਪਰ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਇੰਡਸਟਰੀਅਲ ਏਰੀਆ ਜਲੰਧਰ ਵਿੱਚ ਸੰਗਤੋਂ ਕੇ ਲਈ ਬਣਾਏ ਗਏ ਲੰਗਰ ਹਾਲ ਕਾ ਨਵੀਨੀਕਰਨ ਔਰ ਏਅਰ ਕੰਡੀਸ਼ਨ ਲਗਾ ਕਰ ਉਦਘਾਟਨ ਕੀਆ ਗਿਆ। ਇਸਸੇ ਪਹਿਲੇ ਗੁਰਦੁਆਰਾ ਸਾਹਿਬ ਮੇ ਰੱਖੇ ਗਏ ਪਾਠ ਕੇ ਭੋਗ ਡਾਲੇ ਗਏ ਔਰ ਵਿਸ਼ੇਸ਼ ਦੀਵਾਨ ਸਜਾਏ ਗਏ। ਇਸ ਮੌਕੇ ਪਰ ਰਾਗੀ ਜਥੋਂ ਨੇ ਕੀਰਤਨ ਕਰ ਉਪਸਥਿਤ ਸੰਗਤੋਂ ਕੋ ਨਿਹਾਲ ਕੀਆ। ਵਹੀਂ ਗੁਰਦੁਆਰਾ ਕਮੇਟੀ ਕੇ ਪ੍ਰਧਾਨ ਹਰਭਜਨ ਸਿੰਘ ਸੈਣੀ ਨੇ ਆਈ ਹੋਈ ਸੰਗਤੋਂ ਕਾ ਧੰਨਵਾਦ ਕੀਆ। ਉਹਨਾਂ ਨੇ ਬਤਾਇਆ ਕਿ ਗੁਰਦੁਆਰਾ ਸਾਹਿਬ ਮੇ ਨਏ ਬਣਾਏ ਗਏ ਲੰਗਰ ਹਾਲ ਕੀ ਸ਼ੁਰੂਆਤ ਕਰ ਦੀ ਗਈ ਹੈ। ਇਸ ਅਵਸਰ ਪਰ ਪ੍ਰਧਾਨ ਹਰਭਜਨ ਸਿੰਘ ਸੈਣੀ, ਹਰਜੀਤ ਸਿੰਘ ਭਾਈਜਾਦਾ, ਸੇਵਾ ਸਿੰਘ ਸੈਣੀ, ਜਗਜੀਤ ਸਿੰਘ ਰਾਣਾ, ਜਸਵੀਰ ਸਿੰਘ, ਹਰਵਿੰਦਰ ਸਿੰਘ ਨਾਗੀ ਨੇ ਸਮਾਗਮ ਵਿੱਚ ਵਿਸ਼ੇਸ਼ ਯੋਗਦਾਨ ਡਾਲਨੇ ਵਾਲੀ ਸੰਗਤੋਂ ਕੋ ਸਿਰੂਪਾ ਦੇ ਕਰ ਸਨਮਾਨਿਤ ਕੀਆ। ਇਸ ਦੌਰਾਨ ਦਹੀਂ, ਲੱਸੀ ਔਰ ਆਚਾਰ ਕਾ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਪਰ ਭੁਪਿੰਦਰ ਸਿੰਘ, ਨਰਿੰਦਰ ਸਿੰਘ ਸੈਣੀ, ਸੋਹਨ ਸਿੰਘ ਮਠਾਰੂ, ਮੋਹਨ ਸਿੰਘ, ਸਤਿੰਦਰ ਸਿੰਘ, ਜੰਗ ਬਹਾਦੁਰ ਸਿੰਘ, ਅਮਰਜੀਤ ਸਿੰਘ ਬੇਦੀ, ਪਰਮਿੰਦਰ ਕੌਰ, ਕੁਲਜੀਤ ਕੌਰ ਰਾਣਾ, ਜੋਗਿੰਦਰ ਕੌਰ ਭਾਈਜਾਦਾ, ਰਚਨਾ ਬੇਦੀ, ਗੁਰਕੀਰਤ ਕੌਰ, ਰਣਜੀਤ ਕੌਰ ਮਨਚੰਦਾ, ਨਰਿੰਦਰ ਕੌਰ ਬਾਵਰਾ, ਸੁਖਵਿੰਦਰ ਕੌਰ ਨਾਗੀ ਸਹਿਤ ਬੜੀ ਸੰਖਿਆ ਵਿੱਚ ਸੰਗਤ ਉਪਸਥਿਤ ਰਹੀ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਇਸ ਤਰ੍ਹਾਂ ਅਨੇਕਾਂ ਪੂਜੇ ਜਥੇ ਜਿਹੜੇ ਨਿਨਾਮਿਤ ਕੀਤੇ ਜਾਂਦੇ ਨੇ ਬੀਜੀ ਕਰਮੋਂ ਦੇ ਧਾਰਮਿਕ ਨਾਲ ਗੋਬਿੰਦ ਸਾਹਿਬ ਜੀ ਨੂੰ ਬਾਲ ਪਾਸਾ ਦੇ ਵਿੱਚ ਦਰਸ਼ਨ ਕਰਨ ਦੇ ਕੀਤੇ। ਇੱਕ ਵੀ ਜਿਹੜਾ ਇਹਨਾਂ ਕੋ ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਕੁਝ ਵੀ ਜਿਹੜਾ ਇਹਨਾਂ ਕਰ ਨਾ ਸਕੇ, ਇੱਕ ਵੀ ਯਤਨ ਉਹਨਾਂ ਦਾ ਸਫਲ ਨਾ ਹੋ ਸਕਿਆ, ਸਾਰੇ ਯਤਨ ਜਿਹੜੇ ਨਾਕਾਮ ਰਹੇ ਤੇ ਆਉਂਦੇ ਸਤਿਗੁਰੂ ਸਾਹਿਬ ਜੀ ਮਹਾਰਾਜ, ਅਰਜਨ ਦੇਵ ਜੀ ਮਹਾਰਾਜ ਫਿਰ ਵੀ ਇਸ ਅਕਾਲ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਵੱਡੇ ਆਸ਼ੀਰਵਾਦ ਵਾਸਤੇ ਲੈ ਕੇ ਜਾਂਦੇ ਨੇ, ਬੀਬੀ ਕਰਮੀ ਦੇ ਕੋਲ ਫਿਰ ਵੀ ਆਸ਼ੀਰਵਾਦ ਲੈਣ ਵਾਸਤੇ, ਉਸੇ ਬੱਚੇ ਨੂੰ ਆਸ਼ੀਰਵਾਦ ਲਾਉਣ ਵਾਸਤੇ ਲੈ ਕੇ ਜਾਂਦੇ ਨੇ। ਐਸੀ ਸਹਿਜਤਾ ਦੇ ਨਾਲ ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਪਾਲਣ ਪੋਸ਼ਣ ਕੀਤਾ, ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਨਾਲ ਰਿਹਾ। ਸਤਿ ਸ਼੍ਰੀ ਅਕਾਲ।
ਲੰਗਰ ਕਮੇਟੀ ਵੱਲੋਂ ਲੰਗਰ 11 ਦਿਨ ਤਿਆਰ ਕਰਕੇ ਆਦਮੀ ਨੂੰ ਛਕਾਏ ਗਏ। ਸਮੂਹ ਲੰਗਰ ਕਮੇਟੀ ਦਾ ਤੁਹਾਡਾਂ ਤੋਂ ਧੰਨਵਾਦ। ਸਮੂਹ ਉਹਨਾਂ ਬੀਬੀਆਂ ਦਾ, ਉਹਨਾਂ ਸਿੰਘਾਂ ਦਾ, ਉਹਨਾਂ ਪਰਿਵਾਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ 11 ਦਿਨਾਂ ਵਿੱਚ ਹਾਜ਼ਰੀਆਂ ਭਰੀਆਂ। 21 ਦਿਨ ਪਹਿਲਾਂ ਗੁਰੂ ਮਹਾਰਾਜ ਸ਼੍ਰੀ ਗੁਰੂ ਅਰਜਨ ਦੇਵ ਜੀ ਇਹਨਾਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਵੀ 21 ਦਿਨ ਦੇ ਸਮਾਗਮ ਚੱਲਦੇ ਰਹੇ, ਉਹਨਾਂ ਵਿੱਚ ਵੀ ਤੁਸੀਂ ਸਾਰਿਆਂ ਨੇ ਹਾਜ਼ਰੀਆਂ ਭਰੀਆਂ। ਸਾਰੇ ਹੀ ਪਰਿਵਾਰਾਂ ਦੇ ਉੱਤੇ ਵਾਹਿਗੁਰੂ ਮਿਹਰ ਭਰਿਆ ਰੱਖਣ। ਆਪ ਜੀ ਨੂੰ ਜਿੱਥੇ ਗੁਰਪੁਰਬ ਦੀ ਅਲੱਗ ਅਲੱਗ ਮੁਬਾਰਕਬਾਦ, ਉੱਥੇ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਗਈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹੀ ਅਰਦਾਸ ਬੇਨਤੀ, ਵਾਹਿਗੁਰੂ ਸਮੂਹ ਪਰਿਵਾਰਾਂ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀਆਂ, ਚੜ੍ਹਦੀਆਂ ਕਲਾ ਵਰਤਾਉਣੀਆਂ। ਵਾਹਿਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਜਿਵੇਂ ਗੁਰੂ ਮਹਾਰਾਜ ਦੇ ਇਤਿਹਾਸ ਬਾਰੇ ਤੁਹਾਨੂੰ ਨਾਗੀ ਸਾਹਿਬ ਨੇ ਡਿਟੇਲ ਵਿੱਚ ਦੱਸਿਆ, ਮੈਂ ਉੱਧਰ ਨੂੰ ਨਹੀਂ ਜਾਣਾ। ਮੈਂ ਤਾਂ ਸਿਰਫ ਆਪ ਜੀ ਦਾ ਧੰਨਵਾਦ ਕਰਨ ਲਈ ਖੜਾ ਹੋਇਆ ਹਾਂ। ਅਤੇ ਜਿਵੇਂ ਗੁਰਦੁਆਰਾ ਸਾਹਿਬ ਵਿੱਚ ਜੋ ਵੀ ਪ੍ਰੋਗਰਾਮ ਲਿਖਿਆ ਜਾਂਦਾ ਹੈ, ਆਪ ਸਾਰੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹੋ। ਆਪ ਸਭ ਦਾ ਪ੍ਰਦਾਨ ਬਹੁਤ ਧੰਨਵਾਦ। ਪਿਛਲੇ ਦਿਨੀ ਜੋ ਲੰਗਰ ਹਾਲ ਏ ਸੀ ਕਰਨ ਵਾਸਤੇ ਬੇਨਤੀ ਕੀਤੀ ਗਈ ਸੀ, ਉਸ ਵਿੱਚ ਆਪ ਸਭ ਪਰਿਵਾਰਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ, ਜਿਸ ਵਿੱਚ ਇੰਗਲੈਂਡ ਦੇ ਮੇਅਰ ਜਸਵੰਤ ਸਿੰਘ ਬੇਦੀ ਜੀ, ਜਿਨ੍ਹਾਂ ਵੱਲੋਂ 1,72,000 ਰੁਪਈਆ, ਬੀਬੀ ਪ੍ਰੇਮਲਤਾ ਜੀ ਵੱਲੋਂ 1,01,000 ਰੁਪਈਆ, ਸਰਦਾਰ ਮਹਿੰਦਰ ਸਿੰਘ ਅਰੋੜਾ ਜੀ ਪਰਿਵਾਰ ਵੱਲੋਂ 52,000 ਰੁਪਏ ਅਤੇ ਹੋਰ ਬਹੁਤ ਸਾਰੇ ਹੀ ਪਰਿਵਾਰਾਂ ਵੱਲੋਂ, ਕਿਸੇ ਵੱਲੋਂ 31,000, ਕਿਸੇ ਵੱਲੋਂ 21,000, ਕਿਸੇ ਪਰਿਵਾਰ ਵੱਲੋਂ 11,000, ਕਿਸੇ ਵੱਲੋਂ 5,100 ਰੁਪਇਆ, ਕਿਸੇ ਨੇ 2,100, ਜਿੰਨੀ ਵੀ ਕਿਸੇ ਦੀ ਸਮਰੱਥਾ ਸੀ, ਖੁਸ਼ੀ ਸੀ, ਸਾਰਿਆਂ ਨੇ ਸਹਿਯੋਗ ਪਾਇਆ। ਮੈਂ ਪਿਛਲੇ ਦਿਨੀ ਪਵਨ ਕੁਮਾਰ ਜੀ ਗ੍ਰੇਟਰ ਸਤਿਗੁਰੂ ਕਬੀਰ ਜੀ ਕੇ 626ਵੇਂ ਪ੍ਰਕਾਸ਼ ਉਤਸਵ ਕੇ ਮੌਕੇ ਪਰ ਸਤਿਗੁਰੂ ਕਬੀਰ ਸਭਾ ਕੀ ਔਰ ਸੇ ਸਤਿਗੁਰੂ ਕਬੀਰ ਮੇਨ ਮੰਦਿਰ ਭਾਰਗਵ ਨਗਰ ਮੇਂ 2 ਦਿਵਸੀਏ ਧਾਰਮਿਕ ਕਾਰਜਕ੍ਰਮ ਕਰਵਾਇਆ ਗਿਆ। ਤੋ ਵਹੀ ਸਮਾਗਮ ਕੇ ਪਹਿਲੇ ਦਿਨ ਪਾਠੀ ਰਾਮ ਲਾਲ ਕੀ ਔਰ ਸੇ ਪਾਠ ਕੀ ਭੋਗ ਡਾਲੀ ਗਈ, ਜਿਸ ਕੇ ਉਪਰੰਤ ਮਹੰਤ ਜਗਦੀਸ਼ ਆਚਾਰੀ ਨੇ ਅਧਿਆਤਮਿਕ ਸਤਸੰਗ ਕੇ ਦੁਆਰਾ ਸਤਿਗੁਰੂ ਕਬੀਰ ਮਹਾਰਾਜ ਜੀ ਕੀ ਬਾਣੀ ਪਰ ਪ੍ਰਕਾਸ਼ ਡਾਲਾ। ਉਨ੍ਹਾਂ ਨੇ ਕਿਹਾ ਕਿ ਮਾਨਵੀ ਜੀਵਨ ਕੋ ਜਾਗ੍ਰਿਤ ਕਰਨੇ ਕੇ ਲਈ ਮਹਾਂਪੁਰਸ਼ੋ ਕੇ ਵਚਨ ਜ਼ਰੂਰੀ ਹੈ। ਇਸ ਦੌਰਾਨ ਕੇਕ ਕਾਟਨੇ ਕੀ ਰਸਮ ਪੂਰਵ ਵਿਧਾਇਕ ਸ਼੍ਰੀ ਲੰਗੂਰਾਰ, ਆਪ ਉਮੀਦਵਾਰ ਮੋਹਿੰਦਰ ਭਗਤ, ਪੂਰਵ ਚੇਅਰਮੈਨ ਕਮਲਜੀਤ ਸਿੰਘ ਭਾਟੀਆ, ਪ੍ਰਵੇਸ਼ ਤਾਂਗੜੀ, ਕੀਮਤੀ ਭਗਤ, ਸਤਿਗੁਰੂ ਕਬੀਰ ਮੁੱਖ ਮੰਦਿਰ ਭਾਰਗਵ ਨਗਰ ਕੀ ਪੰਥਕ ਕਮੇਟੀ ਕੇ ਚੇਅਰਮੈਨ ਸਤੀਸ਼ ਕੁਮਾਰ ਬਿੱਲਾ, ਪ੍ਰਧਾਨ ਰਾਕੇਸ਼ ਕੁਮਾਰ ਭਗਤ, ਵਾਈਸ ਪ੍ਰਿੰਸੀਪਲ ਰਵੀ ਭਗਤ, ਕੋਸ਼ਾਧਿਅਕਸ਼ ਦਿਸ਼ਾਂਤ ਭਗਤ, ਮਹੰਤ ਜਗਦੀਸ਼ ਆਚਾਰਿਆ ਕੀ ਔਰ ਸੇ ਨਿਭਾਏਗੀ। ਇਸ ਦੌਰਾਨ ਪ੍ਰਬੰਧਕ ਕਮੇਟੀ ਨੇ ਬਤਾਇਆ ਕਿ 23 ਜੂਨ ਕੋ ਕੀਰਤਨੀ ਜੱਥੇ ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵੱਲੋਂ ਕੀ ਔਰ ਸੇ ਸਾਏ 7 ਵਜੇ ਕੀਰਤਨ ਦਰਬਾਰ ਸਜਾਇਆ ਜਾਏਗਾ। ਬਾ ਰਾਤ 10 ਵਜੇ ਅਤੁੱਟ ਲੰਗਰ ਵੀ ਵਿਤਰਿਤ ਕੀਆ ਜਾਏਗਾ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਨਵੀਨ ਕੀ ਰਿਪੋਰਟ। ਆਹ
ਸਤਿਗੁਰੂ ਕਬੀਰ ਸਾਹਿਬ ਜੀ ਦੇ 626ਵੇਂ ਪ੍ਰਕਾਸ਼ ਉਤਸਵ ਦੀ ਸਾਰੀ ਹੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ। ਸਤਿਗੁਰੂ ਕਬੀਰ ਮੁੱਖ ਮੰਤਰ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸਤਿਗੁਰੂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਹੈ, ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਔਰ ਜਿਸ ਦੇ ਵਿੱਚ ਕੱਲ੍ਹ 21 ਤਰੀਕ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਜੋ ਕਿ ਨਗਰ ਦੇ ਵਿੱਚ ਨਿਕਾਲੀ ਗਈ ਹੈ, ਔਰ ਅੱਜ ਜਿਹੜਾ ਸਵੇਰ ਦਾ ਜੋ ਕਾਰਜਕ੍ਰਮ ਸਤਿਗੁਰੂ ਕਬੀਰ ਮੁੱਖ ਮੰਦਰ ਦੇ ਵਿੱਚ ਚੱਲ ਰਿਹਾ ਹੈ, ਸੰਗਤ ਕਾਫੀ ਮਾਤਰਾ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਮੱਥਾ ਟੇਕ ਰਹੀ ਹੈ ਜੀ। ਔਰ ਅੱਜ ਦਾ ਜੋ ਕਾਰਜਕ੍ਰਮ ਹੈ ਸੰਮੇਲਨ ਜੋ ਸਤਿਗੁਰੂ ਕਬੀਰ ਸਾਹਿਬ ਜੀ ਦੇ ਕੀਰਤਨ ਦਰਬਾਰ ਸਜਾਇਆ ਹੋਇਆ, ਉਸ ਦੇ ਵਿੱਚ ਅਨਹਦ ਬਾਣੀ ਕੀਰਤਨ ਜਥਾ ਉਹਨਾਂ ਦੀ ਉਹਨਾਂ ਨੇ ਆਪਣੀ ਹਾਜ਼ਰੀ ਭਰੀ ਹੈ, ਅਤੇ ਹੁਣ ਸਤਿਗੁਰੂ ਕਬੀਰ ਬੰਦੀ ਛੋੜ ਕਬੀਰ ਗੁਰੂ ਧਾਰੀਵਾਲ ਕਾਦੀਆਂ ਤੋਂ ਕਿਸ਼ਨ ਲਾਲ ਜੀ ਤੋਂ ਉਹਨਾਂ ਦਾ ਜਿਹੜਾ ਜੱਥਾ ਹੈ ਉਹ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦਾ ਗੁਣਗਾਨ ਕਰ ਰਿਹਾ ਹੈ। ਇਹ ਸਾਰਾ ਜੋ ਕਾਰਜਕ੍ਰਮ ਹੈ ਸਾਡੇ ਮਾਨ ਸ਼੍ਰੀ ਜਗਦੀਸ਼ ਦਾਸ ਜੀ ਦੀ ਅਗਵਾਈ ਹੇਠ ਹੋ ਰਿਹਾ ਹੈ, ਔਰ ਉਹ ਵੀ ਇੱਥੇ ਇਸ ਵਕਤ ਉਪਸਥਿਤ ਹਨ, ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਸਾਰਾ ਕਾਰਜਕ੍ਰਮ ਚੱਲ ਰਿਹਾ ਹੈ। ਔਰ ਸਾਰੇ ਹੀ ਜਿੰਨੇ ਵੀ ਉੱਘੀਆਂ ਸ਼ਖਸੀਅਤਾਂ ਹੁਣੇ ਮਹਿੰਦਰ ਭਗਤ ਜੀ ਵੀ ਆਏ ਸਨ, ਕੀਮਤੀ ਭਗਤ ਜੀ ਵੀ, ਕੌਂਸਲਰ ਓਂਕਾਰ ਟਿੱਕਾ ਜੀ, ਕੌਂਸਲਰ ਬਚਨ ਲਾਲ ਜੀ, ਕੌਂਸਲਰ ਤਰਸੇਮ ਲਖੋਤਰਾ ਜੀ, ਸਾਡੇ ਡਾਕਟਰ ਵਿਸ਼ਾਲ ਭਾਰਦਵਾਜ ਜੀ, ਹੋਰ ਵੀ ਕਈ ਉੱਘੀਆਂ ਸ਼ਖਸੀਅਤਾਂ ਜੋ ਅੱਜ ਇਸ ਕਾਰਜਕ੍ਰਮ ਦੇ ਵਿੱਚ ਸ਼ਾਮਿਲ ਹੋਈਆਂ। ਇਸੇ ਨਾਲ ਸੰਬੰਧਿਤ ਅੱਜ ਸ਼ਾਮ ਦਾ ਵੀ ਇੱਕ ਸੰਮੇਲਨ ਹੈ ਜੋ ਕੀਰਤਨ ਦਰਬਾਰ ਸਤਿਗੁਰੂ ਕਬੀਰ ਮੁੱਖ ਮੰਦਰ ਦੁਆਰ ਦੇ ਬਾਹਰ ਸਜਾਇਆ ਜਾ ਰਿਹਾ ਹੈ, ਉਸ ਦੇ ਵਿੱਚ ਵੀ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦਾ ਗੁਣਗਾਨ ਕਰਨ ਵਾਸਤੇ ਨੂਰਪੁਰ ਦੋਨਾਂ ਤੋਂ ਸੰਤ ਚਰਨਦਾਸ ਜੀ ਅਤੇ ਉਹਨਾਂ ਦੀ ਟੀਮ ਉਪਸਥਿਤ ਹੋ ਰਹੀ ਹੈ। ਉਹ ਪ੍ਰੋਗਰਾਮ ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਚੱਲੇਗਾ। ਇਸੇ ਤਰ੍ਹਾਂ ਕੱਲ੍ਹ ਫਿਰ ਸ਼ਾਮ ਨੂੰ ਇੱਕ ਸੱਭਿਆਚਾਰਕ ਪ੍ਰੋਗਰਾਮ ਰੱਖਿਆ ਗਿਆ ਹੈ ਜਿਸ ਦੇ ਵਿੱਚ ਸਿੰਗਰ ਬਲਦੇਵ ਜੀ ਅਤੇ ਉਹਨਾਂ ਦਾ ਪੂਰੀ ਟੀਮ ਇਸ ਆ ਕੇ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦਾ ਗੁਣਗਾਨ ਕਰਨਗੇ। ਸੋ ਮੈਂ ਸਾਰੀ ਹੀ ਜਿੰਨੇ ਵੀ ਸਮੂਹ ਸੰਗਤ ਇਸ ਪ੍ਰੋਗਰਾਮਾਂ ਦੇ ਵਿੱਚ ਹਾਜ਼ਰੀ ਭਰ ਰਹੀ ਹੈ ਸਤਿਗੁਰੂ ਕਬੀਰ ਮੁੱਖ ਮੰਦਰ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ, ਔਰ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਕਰਦਾ ਕਿ ਸਾਰਿਆਂ ਨੂੰ ਮਿਲ ਜੁਲ ਕੇ ਇਸੇ ਤਰ੍ਹਾਂ ਗੁਰੂ ਘਰਾਂ ਦੇ ਨਾਲ ਜੋੜੀ ਰੱਖੇ, ਬਾਣੀ ਨਾਲ ਜੋੜੀ ਰੱਖੇ, ਔਰ ਆਪਸ ਹੀ ਮੇਲ ਵਧਾਵੇ, ਕਿਉਂਕਿ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਕਿ ਭਾਈ ਜਿਹੜਾ ਕਰਦਾ ਉਹਨੂੰ ਕਰਨ ਦਿਉ, ਲੇਕਿਨ ਜਿਹੜਾ ਪਰਮਾਤਮਾ ਦੇ ਨਾਮ ਵੱਲ ਚੱਲਦਾ ਉਹ ਸਾਰੇ ਇੱਕ ਹੀ ਹਨ। ਕਿ ਕਬੀਰਾ ਤੇਰੀ ਝੋਂਪੜੀ ਗੱਲ ਕੱਟੀਆਂ ਨੇ ਕਿ ਪਾਸ ਕਰਨਗੇ ਸੋ ਭਰਨਗੇ, ਤੂੰ ਕਿਉਂ ਬੇਉਦਾਸ। ਇਸ ਕਰਕੇ ਅਸੀਂ ਭੇਦਭਾਵਾਂ ਨੂੰ ਛੱਡ ਕੇ, ਹੋਰ ਝਮੇਲਿਆਂ ਨੂੰ ਛੱਡ ਕੇ ਜੇ ਗੁਰੂ ਦੇ ਨਾਲ ਜੁੜ ਜਾਈਏ ਤਾਂ ਮਨੁੱਖਾ ਜੀਵਨ ਜਿਹੜਾ ਹੈ ਸਾਨੂੰ ਇਸੇ ਲਈ ਮਿਲਿਆ ਹੈ, ਵਾਰ ਵਾਰ ਜਨਮ ਨਹੀਂ ਮਿਲਣਾ ਹੈ। ਇਸ ਕਰਕੇ ਗੁਰੂ ਦੀ ਬਾਣੀ ਨਾਲ ਜਿੰਨਾ ਜੁੜੋਗੇ ਉਹਨਾਂ ਹੀ ਤੁਸੀਂ ਲਾਭ ਉਠਾਓਗੇ। ਸੋ ਮੈਂ ਇੱਕ ਵਾਰ ਧੰਨਵਾਦ ਕਰਦਾ ਜੀ ਦੈਨਿਕ ਸਵੇਰਾ ਦਾ, ਔਰ ਦੈਨਿਕ ਭਾਸਕਰ ਦਾ, ਦੈਨਿਕ ਜਾਗਰਣ ਦਾ, ਜਿੰਨੇ ਵੀ ਮੇਰੇ ਵੀਰ ਪ੍ਰੈਸ ਵਾਲੇ ਸਾਡੇ ਕੋਲ ਆਏ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ। ਆਰਿਆ ਸਮਾਜ ਮੰਦਿਰ ਸ਼ਹੀਦ ਭਗਤ ਸਿੰਘ ਨਗਰ ਮੇ ਸਪਤਾਹਿਕ ਸਤਸੰਗ ਏਵਮ ਯੱਗ ਕਰਵਾਇਆ ਗਿਆ। ਇਸ ਅਵਸਰ ਪਰ ਸੰਦੀਪ ਅਰੋੜਾ, ਗੀਤਿਕਾ ਅਰੋੜਾ, ਸੁਮਾਸ਼ ਅਰੋੜਾ, ਦਿਵਿਤਾ ਅਰੋੜਾ,
हरीश शर्मा एवं अंजना शर्मा मुख्य यजमान के रूप में उपस्थित हुए और यज्ञ वेदी में आहुतियाँ डाली। इस मौके पर ब्रह्म आचार्य सुशील आर्य ने पवित्र वेद मंत्रों का जप कर यज्ञ को संपूर्ण करवाया। आर्य समाज के प्रसिद्ध भजन गायक सोनू भारती और रवि पोडवा ने भजनों के माध्यम से उपस्थित भक्तों को मंत्रमुग्ध किया। तो वहीं आर्य समाज के सचिव हर्ष लखनपाल ने मंच का संचालन किया। आर्य समाज के प्रधान रंजीत आर्य ने आए हुए यज्ञिक परिवारों एवं श्रद्धालुओं का धन्यवाद किया। इस मौके पर ओम प्रकाश मेहता, भूपेंद्र उपाध्याय, विजय कुमार चावला, चौधरी हरिचंद, सुनीत भाटिया, अनु आर्य, केदारनाथ शर्मा, सुनीता रानी, पूनम मेहता, हजारी लाल शर्मा, नन्नी उपाध्याय, जसविंदर कालिया, बैजनाथ राजीव शर्मा, वेद प्रकाश भाटिया, पवन महाजन, बबलू यादव सहित आर्य समाज के समूह सदस्य मौजूद रहे। जालंधर से हलचल के लिए कैमरामैन सुदेश भगत की रिपोर्ट। ये सब है फिर मेरे।
उन्हीं को मिलते हैं जिनमें विनम्रता होती है, अहंकार शून्यता होती है, कोई दंभ का कोई कारण नहीं होता। ऋषि दयानंद के जीवन को देखिए, ऋषि दयानंद सरस्वती जी कितने बड़े विद्वान थे, और इतिहास के जानता है कि स्वामी शंकराचार्य के बाद, बल्कि स्वामी शंकराचार्य को भी नहीं कहना चाहिए क्योंकि उनकी भी पकड़ वेदों तक नहीं थी, स्वामी शंकराचार्य की पकड़ केवल उपनिषदों तक ही थी, लेकिन फिर भी हम कह सकते हैं कि वो संस्कृत भाषा के बहुत बड़े विद्वान थे। ऋषि दयानंद को एक व्यक्ति ने कहा कि आप इतने बड़े विद्वान हैं, चारों वेदों के ज्ञाता हैं, आपका इतना सम्मान होना चाहिए, लेकिन जगह जगह आप जाते हैं और आपको अपमान झेलना पड़ता है, ईंट पत्थर खाने पड़ते हैं, लोग आपको कितना कुछ कहते हैं। तो ऋषि दयानंद कहते हैं कि ऐसा कुछ नहीं है, बड़े बड़े ऋषि महर्षि हुए हैं, अगर मैं कणाद ऋषि के समय में पैदा होता तो मेरी गणना शायद विद्वानों में भी ना होती। ये देखिए कितनी बड़ी विनम्रता है। और हम जानते हैं कि ऋषि दयानंद से बड़ा वेदों का कोई भी ज्ञाता नहीं हुआ है। काशी का जब शास्त्रार्थ हुआ था तो उन्होंने, उनके सामने 26 विद्वान थे और वो अकेले थे, 26 विद्वान एक तरफ थे, लेकिन चूंकि वो संस्कृत भाषा के, जो वैदिक संस्कृत भाषा है, उसके इतने बड़े ज्ञाता थे, 26 विद्वान भी उनके सामने नतमस्तक हो गए। लेकिन विनम्रता देखिए, इतनी विनम्रता है उनके हृदय में, इतना प्रेम का, कृतज्ञता का भाव है परमपिता परमात्मा के लिए। तो मैं समझता हूं कि ऐसे महापुरुष जो होते हैं, लाल बहादुर शास्त्री जी बहुत बड़े नेता थे और वो भारत के प्रधानमंत्री थे, और उनमें भी विनम्रता का बड़ा गुण था। तो ऐसे ही एक बहुत बड़े विद्वान के बारे में मैं आपको बताने जा रहा हूं, शायद आपने इनकी कथा सुनी है या नहीं सुनी है, मुझे नहीं पता है। कलकत्ता में, पश्चिम बंगाल की बात है, कि वहां पर एक विधवा थी। विधवा होना एक बहुत बड़ा दुर्भाग्य था, आज भी दुर्भाग्य है वैसे तो, लेकिन आज से लगभग मैं समझता हूं कि अगर 19वीं शताब्दी में देखें तो विधवा का जो जीवन था वो बहुत ही अपशकुन माना जाता था। और बंगाल में तो ये प्रथा थी कि जो सती प्रथा थी वो सबसे अधिक बंगाल में ही थी। जब भी किसी बहन के पति की मृत्यु हो जाती थी, किसी माता के पति की मृत्यु हो जाती थी, तो जिंदा उसे जला दिया जाता था सती प्रथा के नाम पर। और बंगाल में इतनी घटनाएं होती थी सती प्रथा की कि मैं समझता हूं कि उसका मां, उस समय का जो प्रशासन था, क्योंकि धर्म बीच में आ जाता है कि हमारी धार्मिक प्रथा है, और इसे धर्म का रूप दिया गया कि ये जो सती प्रथा है ये धार्मिक प्रथा है। ये तो ऋषि दयानंद ने आकर बताया कि इसका धर्म से कोई संबंध नहीं है। और कहते हैं कि वहां पर विधवा थी एक स्त्री, और उसका जीवन बड़ा दुर्भाग्यपूर्ण था, अपशकुन माना जाता था, और उस समय ये माना जाता था। पूरा चोपड़ा अपनी सांसारिक यात्रा को पूर्ण कर प्रभु चरणों में जा विराजे हैं। उनकी आत्मिक शांति के लिए श्री सत्यनारायण मंदिर जालंधर में रस्म की गया एवं श्रद्धांजलि सभा का आयोजन करवाया गया। इस दौरान पंडितों ने श्री गरुड़ पुराण जी के पाठ का भोग डालकर स्वर्गीय सूरज चोपड़ा की आत्मिक शांति हेतु प्रार्थना की। इस मौके पर पूर्व विधायक राजेंद्र बेरी, भाजपा नेत्री रानी सरीन और पारिवारिक सदस्यों सहित शहर के राजनीतिक, धार्मिक तथा सामाजिक वर्ग से जुड़े लोगों ने पहुंचकर स्वर्गीय सूरज चोपड़ा को भावभीनी श्रद्धांजलि भेंट की। भर्गो देवस्य धीमहि धियो
आशा रानी अपनी सांसारिक यात्रा पूर्ण कर प्रभु चरणों में विलीन हो गई हैं। उनकी आत्मिक शांति हेतु श्रद्धांजलि सभा का आयोजन विक्टोरिया गार्डन जीटी रोड जालंधर में किया गया। इस मौके पर भक्ति गायिका गीता मेहता ने बैराग में कीर्तन कर स्वर्गीय आशा रानी को भावभीनी श्रद्धांजलि भेंट की। इस दौरान पंडित गिरिराज पाठक ने श्री गरुड़ पुराण जी के पाठ का भोग डालकर स्वर्गीय आशा रानी की आत्मिक शांति हेतु प्रार्थना की। इस मौके पर भाजपा के पूर्व मंत्री मनोरंजन कालिया, अमरजीत सिंह अमरी, पूर्व विधायक रजिंदर बेरी, श्री देवी तालाब मंदिर की कोषाध्यक्ष पविंदर बहल, डॉक्टर चोपड़ा, अश्विनी जैन, प्रेमनाथ चड्डा, विनोद गुप्ता, साधुराम मित्तल, मनोज अग्रवाल, अविनाश अग्रवाल, डॉक्टर जी एस परूथी, चरणजीत सिंह महंगी, चंद्रकांत, प्रदीप मेहता, रमेश मित्तल, नरेश मित्तल, राजन त्रिपाठी, प्रवेश जैन, तरसिम कपूर, सतीश जैन, राम कुमार चौधरी, एडवोकेट वी के सरीन, राकेश अग्रवाल, अजय जगोता, किरण जगोता, अनिल अग्रवाल, अश्विनी, सोमेश लूथरा, नरेश मल्होत्रा, सुदेश शर्मा, अनिल कालिया, रवि गोछड़, एडवोकेट उमेश ढिंगरा, वंश ढिंगरा, नरेंद्र सिंह सग्गू, पप्पू खोसला, नरेश वीरदीप, मोहन गुप्ता, डीडी प्रसाद व पारिवारिक सदस्यों में बेटा विनय गुप्ता, रजत गुप्ता, कंचन, सुरेंद्र गुप्ता, मधु, प्रवीण गर्ग, किरण, डॉक्टर अरुण कुमार, सुमन, राकेश सहगल, सनत, मेघा गुप्ता, अनिश, तानिया गुप्ता, भव्य गुप्ता, सूरज गुप्ता, मुकंद गुप्ता, उर्मिल, मोहिंदर गुप्ता, शशि गुप्ता, सुरेंद्र गुप्ता, नीलम, रवि गुप्ता, वीना, कपिल सहित शहर के राजनीतिक, धार्मिक, सामाजिक तथा व्यापारिक वर्ग से जुड़े लोगों ने पहुंचकर स्वर्गीय आशा रानी को भावभीनी श्रद्धांजलि भेंट की।
मुझे याद है अपने बच्चों के लिए पोतरों
सुपुत्रों के लिए परपुत्रों के लिए झोला मांगती थी, वस्त्र मांगती थी, उनके हृदय में इतनी श्रद्धा थी। और जब मैं कभी आश्रम में बैठी थी, प्रणाम करती थी, हमारी बड़ी बहन इनके परिवार में आई, उन्होंने मेरे कहा कि मैं तो तेरे को प्रणाम नहीं करती, मेरी सास और मेरी कुंभेश दोनों तुम्हें प्रणाम करती हैं। मेरा कहने का अभिप्राय आज मैं देख रही थी इनका भी वस्त्र और उनका चित्र सारा दरबार, मैं आशा रानी की श्रद्धा और हमारी उनकी सास, अब मैं उनका नाम नहीं लेना चाहती, वो हमारी माँ, इतनी श्रद्धा से सारा परिवार को संपत्ति से रखना मैंने देश विदेश में देख लिया। आज उनकी बच्चियों को, आशा की बच्चियों को मैं मिलने, बहुओं को, आप सब भाइयों को, बेटियों को इतना मन से आना चाहती थी। जटला के कारण देश के वातावरण का डिफरेंस ड्यू टू क्लाइमेटिक डिफरेंस ड्यू टू यू नो दिस टेम्परेचर डिफरेंस आई वाज हेल्पलेस, आई कुडंट कम टू यस्टरडे, बट आई वांटेड टू रीच, आई कॉल्ड विनय, आई कॉल्ड सुमन, मे बी आई कैन नॉट रीच, बट दिस मॉर्निंग आई डिड नॉट वांट टू रेजिस्ट माई सेल्फ, आई डिड नॉट वांट टू स्टे हियर, आई जस्ट सैट इन द कार एंड केम थिंकिंग दैट देयर शुड बी एयर कंडीशनिंग इन द हाउस। माता जी को श्रद्धांजलि देने आए ऐसे मंच पर विराजमान पूज्य साध्वी जी और भजनों के माध्यम से हम सबको आत्मिक ज्ञान दे रहे ऐसी बहन और उनके साथ सारी मंडली उपस्थित मातृशक्ति बुजुर्गों साथियों सुनो भरत भावी प्रबल बिलक कहे मुनिनाथ हानि लाभ जीवन मरण यस अपयस विधिहा। इन छह चीजें उस परमात्मा के हाथ में है लेकिन पूज्य माता जी 91 वर्ष की आयु पूरी करके अपनी इस लौकिक यात्रा को पूरी करके परमधाम गए। चार पांच दिन एक बार हॉस्पिटल में रहे। मेरा इस परिवार से संपर्क राष्ट्रीय संसद संघ के नाते 1996 से जब मंडी में घर होता था और माता जी के बारे में कहा जाए क्योंकि हम सब समय के बड़े पालन वाले हैं 3 बजे विश्राम होना चाहिए लेकिन 3 बजे मुझे माइक मिला है तो 5-7 मिनट तो लगेंगे। वास्तव में जुगल जी का जीवन शॉर्ट टाइम पंचर। मुझे घटना बड़ी अच्छी तरह याद आती है, तब मेरी भी आयु बड़ी छोटी 96 में जुगल जी घर से पहुंचे कार्यालय में नाश्ता कर रहा था और हम सब प्रचारक के नाश्ते में परौंठी थी उस दिन और कार्यालय में हरी मिर्च की चटनी बनी हुई थी, एक परौंठी शेष बची थी, आधी परौंठी मेरे पास थी। जुगल जी बोले क्या कर रहे हो चंद्रकांत? मैंने जुगल जी आओ नाश्ता कर लो, बोले मैं कर आया लेकिन उन्हें हरी मिर्च की चटनी देखी और परौंठी देखी, एक परौंठी पे चटनी लपेटी और खाने लगे, ऐसा मस्त स्वभाव। और कितने वर्ष वो प्रचारक की तरह काम किया।
और अब अंत में हलचल की गतिविधियों पर एक नजर फिर से। बरनाला की पौश कॉलोनी में 3 लाशें मिलने से फैली सनसनी, पुलिस जांच में जुटी। अमृतसर के बलकला में मोटरसाइकिल सवार 2 नौजवानों की एक तेज रफ्तार कार के साथ हुई टक्कर, एक की मौत, दूसरा गंभीर घायल। अमृतसर के चंडियाला गुरु के अधीन नाते गांव छापा राम सिंह में 2 पक्षों में किसी प्लाट को लेकर हुए विवाद में चली गोलियां, एक नौजवान की मौके पर हुई मौत। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।